योग ते सन्मान योग सतगुरु जी का खास रूप गुरु खालसा सात संगत धन सतगुरु श्री गुरु नानक देव महाराज दिया ने अपनी अपार कृपा बख्शिश की है। सतगुरु जी की पावन पवित्र हजूरी विच अमृत वेले सोने दीवाना विच बैठन दे सुभाग समय साहब जिया ने बख्श किए हैं। धन सतगुरु श्री गुरु नानक देव महाराज जी की पावन पवित्र श्री जपजी साहब जी की लड़ीवार गुर शब्द विचार दे नाल आप गुरु की संगत सांझ पा रहे हो। आओ मन बिरतियां करिए कागर 12वीं पौड़ी दे राही सतगुरु जी की उपदेश दे रहे हन श्रवण करना करिए। कल 8वीं 9वीं 10वीं अते 11वीं चार पौड़ियां दे राही सतगुरु महाराज ने श्रवण साधन परमेश्वर की उपमा दसी है कि परमेश्वर की भगती सुनण दा की मनोरथ है, ओदी भगती सुन करके किस किस चीज की प्राप्ति होंगी है। सुनै सिद्ध पीर सुरनाथ, सुनै धरत धवल आकाश। महाराज ने बहुत सारियां बख्शिशां कीतियां कि जेड़ा जेड़ा भी सतगुरु की बाणी को सुनता है उसके उत्ते महाराज साहब जी ने जो बचन किए सन सुनया सेख पीर पातशाह ओ सेखां दा सरदार बन जाएगा, बड़ा पातशाह बन जाएगा। सुना अंधे पावन राह, महाराज कहते उस नूं कदी भी रस्ता नहीं भटकेगा, कदी किसी मार्ग के उत्ते रस्ता नहीं भुलेगा। महाराज साहब जी कहते उस नूं गुरदेव महाराज सुजाखा कर देंदे, राह दिखा देंदे हन। अंधे को गुर मार्ग पावे, महाराज बांह पकड़ करके सीधे मार्ग दे उत्ते पा देते हैं। ते इउं सतगुरु महाराज जी ने बड़ियां बख्शिशां कीतियां। सुनाया हाथ होवे असगाह, बड़े तो बड़ी औकड़ मुसीबत भी बौनी हो जाती, छोटी हो जाती जिहड़ा सतगुरु जी के नाम नूं सुनदा है। तो इउं फिर जिहड़ा भी सतगुरु की भगती नूं श्रवण करदा है उस नूं श्रेष्ठ गुणां की प्राप्ति हुंदी है। जिहड़ी मन की उहदी मनौत हुंदी सतगुरु जी दे मन की मनौत पूरी कर देंदे ने। ते सतगुरु महाराज एड्डी वड्डी कृपा करदे हन कि जिहड़े भगत जन उस दे नाम का सिमरन करदे हन ते उहनां दे जीवन दीआं वड्डीआं वड्डीआं औकड़ां मुसीबतां भी जिहड़ीआं हन ना ओह खिन भंगर हो जांदीआं ने, बहुत छोटीआं रहि जांदीआं, बौनीआं रहि जांदीआं ने। इउं गुरु नानक साहिब महाराज ने वाहिगुरु दे नाम दे श्रवण करन दी महिमा दर्शाई है। ते आओ हुण अगलियां जिन्हां ने सतगुरु दी महिमा नूं सुनिया ते सुन के मन लिया है उहनां दी उपमा किड्डी वड्डी है, उहदा श्रवण करिए जी। मन बिरतियां करिओ कागर प्रेम सहित आपो सतनाम श्री वाहिगुरु साहिब जी, सतनाम श्री वाहिगुरु साहिब जी, सतनाम श्री वाहिगुरु साहिब जी। मन्ने की गत धन सतगुरु गुरु नानक देव महाराज सुनण दियां चार पौड़ियां तो बाद हुण अगलियां चार पौड़ियां मानण दियां ने। जिन्हां ने गुरु की उपमा नूं मन्निया ते हुण इहदे विच ध्यान देण योग है कि जिहड़ी पहली पौड़ी है उहदे विच नन्ने नूं लाम आवेगी ते जिहड़ियां अगलियां तीन पौड़ियां ने उहदे विच नन्ने नूं जिहड़ा है दुलाम आवेगी। पहली पौड़ी विच शब्द होवेगा मन्ने की गात कही ना जाए, अगली पौड़ी विच महाराज कहिंदे मन्ना सुर तुल होवे मन बुद्ध, मन्ना मार्ग ठाक ना पाए। ते इउं फिर उत्थे दुलामा है, लाम दे दुलाम का की अर्थ इत्थे बनता है। पहला जिहड़ा मन्ने है
ਜਿਨ੍ਹਾਂ ਨੇ ਪਰਮੇਸ਼ਰ ਦੀ ਗੱਲ ਨੂੰ ਮੰਨ ਲਿਆ, ਜਿਨ੍ਹੇ ਪਰਮੇਸ਼ਰ ਦੀ ਹੋਂਦ ਨੂੰ ਸਵੀਕਾਰ ਕਰ ਲਿਆ, ਉਹਦੀ ਗੱਲ ਕਹੀ ਨਹੀਂ ਜਾ ਸਕਦੀ। ਮੰਨੇ ਦਾ ਅਰਥ ਹੈ ਜਿਹੜੇ ਉਹਨੂੰ ਮੰਨ ਲੈਣਗੇ ਉਹਨਾਂ ਦੇ ਨਾਲ ਵੀ ਇਹੋ ਕੁਝ ਵਾਪਰੇਗਾ। ਜਿਹੜੇ ਪਰਮੇਸ਼ਰ ਦੀ ਵਡਿਆਈ ਨੂੰ ਮੰਨ ਲੈਣਗੇ, ਆਉਣ ਵਾਲੇ ਅਗਲੇ ਭਵਿੱਖਤ ਕਾਲ ਵਿੱਚ ਵੀ ਮੰਨਣਗੇ, ਉਹਨਾਂ ਦੇ ਨਜ਼ਦੀਕ ਵੀ ਜਮਦੂਤ ਨਹੀਂ ਆਉਣਗੇ। ਉਹਨਾਂ ਦੇ ਆਦ ਪਰਿਵਾਰ ਪਿਤਰੀ ਹੋਈ ਉਧਾਰ, ਉਹਨਾਂ ਦੇ ਪਿਤਰਾਂ ਦਾ ਵੀ ਉਧਾਰ ਹੋ ਜਾਵੇਗਾ। ਇਸ ਸਿਰਲੇਖ ਦੇ ਹੇਠ ਮਹਾਰਾਜ ਜੀ ਦੱਸ ਰਹੇ ਨੇ ਕਿ ਮੰਨੇ ਕੀ ਗੱਲ ਕਹੀ ਨਾ ਜਾਏ, ਕਿ ਜਿਹੜਾ ਜਿਹੜਾ ਵੀ ਸਤਿਗੁਰੂ ਜੀ ਦੀ ਬਾਤ ਨੂੰ ਮੰਨੇਗਾ, ਜਿਹੜਾ ਜਿਹੜਾ ਗੁਰੂ ਦੀ ਹੋਂਦ ਨੂੰ ਸਵੀਕਾਰ ਕਰ ਲਵੇਗਾ, ਉਹਦੀ ਗੱਲ ਕਹੀ ਨਹੀਂ ਜਾ ਸਕਦੀ। ਉਸ ਨੂੰ ਮਹਾਰਾਜ ਐਡਾ ਵੱਡਾ ਕਰ ਦੇਣਗੇ, ਉਸ ਨੂੰ ਇੰਨੀਆਂ ਬਖਸ਼ਿਸ਼ਾਂ ਦੇ ਨਾਲ ਮਹਾਰਾਜ ਜੀ ਪਰਿਪੂਰਨ ਕਰ ਦੇਣਗੇ ਕਿ ਉਸ ਦੀ ਜਿਹੜੀ ਮਹਿਮਾ ਹੈ ਉਹ ਵਰਣਨ ਤੋਂ ਪਰੇ ਹੋ ਜਾਵੇਗੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਵੀ ਉਹਦੀ ਗੱਲ ਕਿਸੇ ਵੀ ਲੇਖਣੀ ਦੇ ਵਿੱਚ ਆ ਹੀ ਨਹੀਂ ਸਕਦੀ। ਉਹ ਐਡਾ ਵੱਡਾ ਹੋ ਜਾਵੇਗਾ, ਉਸ ਨੂੰ ਇੰਨੀਆਂ ਬਖਸ਼ਿਸ਼ਾਂ ਪ੍ਰਾਪਤ ਹੋ ਜਾਣਗੀਆਂ ਕਿ ਕਿਸੇ ਢੰਗ ਦੇ ਨਾਲ ਵੀ ਉਸ ਦੀ ਬਾਤ ਨੂੰ ਅਸੀਂ ਕਹਿ ਨਹੀਂ ਸਕਦੇ ਹਾਂ। ਜੇ ਕੋ ਕਹੈ ਪਿਛੈ ਪਛਤਾਏ। ਜੇ ਕੋਈ ਉਸ ਪਿਆਰੇ ਵਾਹਿਗੁਰੂ ਜੀ ਦੀ ਭਗਤੀ ਦੁਆਰਾ, ਉਹਦੀ ਗੱਲ ਮੰਨਣ ਦੁਆਰਾ ਕੀ ਪ੍ਰਾਪਤ ਹੁੰਦਾ ਹੈ, ਜੇ ਕੋਈ ਉਹ ਕਹਿਣ ਦਾ ਯਤਨ ਕਰ ਲਵੇ ਕਿ ਮੈਂ ਦੱਸ ਸਕਦਾ ਹਾਂ, ਆਖਰ ਦੇ ਵਿੱਚ ਉਸ ਨੂੰ ਪਛਤਾਉਣਾ ਹੀ ਪਵੇਗਾ। ਕਿਉਂਕਿ ਵਾਹਿਗੁਰੂ ਦੀ ਭਗਤੀ, ਉਸ ਦੀ ਬਾਤ ਮੰਨਣ ਦੀ ਵਡਿਆਈ ਐਡੀ ਵੱਡੀ ਹੈ ਕਿ ਉਸ ਦੀ ਗੱਲ ਨੂੰ ਜੇ ਕੋਈ ਸੰਪੂਰਨ ਤੌਰ ਤੇ ਕਹੇ ਤੇ ਬਿਆਨ ਨਹੀਂ ਕਰ ਸਕਦਾ। ਅਧੂਰਾ ਮਨੁੱਖ ਕਦੀ ਵੀ ਪੂਰੇ ਦੀ ਗੱਲ ਵਿਖਿਆ ਨਹੀਂ ਕਰ ਸਕਦਾ। ਜਦੋਂ ਵੀ ਪੂਰੇ ਦੀ ਗੱਲ ਹੋਵੇਗੀ ਤੇ ਪੂਰਾ ਹੀ ਉਸ ਦੇ ਬਾਰੇ ਦੱਸ ਸਕਦਾ ਹੈ। ਅਧੂਰਾ ਮਨੁੱਖ ਕਦੇ ਵੀ ਪੂਰੇ ਮਨੁੱਖ ਦੇ ਬਾਰੇ ਪੂਰਾ ਵਿਖਿਆਨ ਨਹੀਂ ਕਰ ਸਕਦਾ। ਹੁਣ ਵਾਹਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੋ ਦੱਸ ਰਹੇ ਨੇ ਕਿ ਮੰਨਣਾ ਐਡਾ ਬੇਅੰਤ ਆ, ਲੇਕਿਨ ਔਖਾ ਵੀ ਉਨਾ ਹੀ ਆ। ਜਿਹੜਾ ਪਰਮੇਸ਼ਰ ਚੱਕਰ ਚਿਹਨ ਦੇ ਵਿੱਚ ਨਹੀਂ ਹੈ, ਜਿਹੜਾ ਅਸੀਂ ਵੇਖ ਨਹੀਂ ਸਕਦੇ, ਜਿਹਨੂੰ ਸੁੰਘ ਨਹੀਂ ਸਕਦੇ, ਜਿਸ ਨੂੰ ਪਕੜ ਨਹੀਂ ਸਕਦੇ, ਉਹਦੀ ਹੋਂਦ ਨੂੰ ਮਹਿਸੂਸ ਕਰਾਉਣਾ। ਸੂਰਜ ਵਿਖਦਾ ਆ, ਚੰਦਰਮਾ ਵਿਖਦਾ ਆ, ਜਿਹੜੀ ਚੀਜ਼ ਵਿਖਦੀ ਆ ਤੇ ਆਪਾਂ ਕਹਿ ਸਕਦੇ ਕਿ ਸੂਰਜ ਹੈ। ਸਾਰੀ ਦੁਨੀਆ ਮੰਨੇ ਵੀ ਸੂਰਜ ਹੈ, ਸਾਰੀ ਦੁਨੀਆ ਨੂੰ ਕਹਿ ਦਿਓ ਵੀ ਚੰਦਰਮਾ ਹੈ ਤੇ ਸਾਰੇ ਮੰਨ ਲੈਣਗੇ। ਜੇ ਤੁਸੀਂ ਸਾਰੀ ਦੁਨੀਆ ਨੂੰ ਕਹੋ ਚੰਦਰਮਾ ਨਹੀਂ ਹੈ, ਤੁਹਾਡੀ ਗੱਲ ਕੋਈ ਨਹੀਂ ਮੰਨੇਗਾ। ਹਰੇ ਕਹੇਗਾ ਵੀ ਸਾਹਮਣੇ ਦਿਸ ਰਿਹਾ ਆ, ਵੀ ਤੂੰ ਕਿਵੇਂ ਕਹਿ ਰਿਹਾ ਵੀ ਚੰਦਰਮਾ ਨਹੀਂ ਹੈ। ਤੇ ਇਉਂ ਜਦੋਂ ਰੱਬ ਦੀ ਗੱਲ ਆਉਂਦੀ ਹੈ, ਪਰਮੇਸ਼ਰ ਦੀ ਗੱਲ ਆਉਂਦੀ ਹੈ, ਤੇ ਬਹੁਤ ਦੁਨੀਆ ਦੇ ਵਿੱਚ ਗਿਆਨ ਘੋਟਣ ਵਾਲੇ ਨੇ ਜਿਹੜੇ ਕਹਿੰਦੇ ਕਿ ਰੱਬ ਨਹੀਂ ਆ, ਆਪਣੇ ਆਪ ਨੂੰ ਤਰਕਸ਼ੀਲ ਕਹਾਉਣਗੇ, ਆਪਣੇ ਆਪ ਨੂੰ ਹੋਰ ਕਾਮਰੇਡ ਕਹਾਉਣਗੇ ਕਿ ਅਸੀਂ ਰੱਬ ਦੀ ਅਣਹੋਂਦ ਤੋਂ ਮੁਨਕਰ ਆ, ਅਸੀਂ ਕਹਿੰਦੇ ਰੱਬ ਨਹੀਂ ਹੈ ਕੋਈ ਵੀ। ਤੇ ਇਹ ਗੱਲ ਜੇ ਕੋਈ ਮੰਨ ਲਵੇ ਰੱਬ ਹੈ ਤੇ ਉਹਦੀ ਗੱਲ ਕਹੀ ਨਹੀਂ ਜਾ ਸਕਦੀ। ਜੇ ਉਸ ਦੀ ਭਗਤੀ ਨੂੰ ਕੋਈ ਸਵੀਕਾਰ ਕਰ ਲਵੇ, ਆਪਾਂ ਕੱਲ ਸੁਣਨ ਦਾ ਮਨੋਰਥ ਸੁਣਿਆ ਸੀ ਵੀ ਸੁਣਨ ਦੇ ਨਾਲ ਕਿੱਡਾ ਕੁਝ ਪ੍ਰਾਪਤ ਹੁੰਦਾ, ਪਰ ਇਕੱਲਾ ਸੁਣਨ ਦੀ ਗੱਲ ਨਹੀਂ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸੁਣ ਕੇ ਮੰਨਣਾ ਵੀ ਪਏਗਾ। ਹੁਣ ਸਾਰੀ ਦੁਨੀਆ ਸੁਣੀ ਜਾਂਦੀ, ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਭਗਤੀ ਕਰਨੀ ਚਾਹੀਦੀ, ਨਿਤਨੇਮ ਕਰਨਾ ਚਾਹੀਦਾ, ਗੱਲ ਤੇ ਮੰਨਣ ਦੀ ਹੈ ਨਾ। ਜੇ ਕੋਈ ਮੰਨ ਲਵੇਗਾ ਉਹਦੀ ਗੱਲ ਕਹੀ ਨਹੀਂ ਜਾਣੀ। ਹੁਣ ਜਿੰਨਾ ਮਰਜ਼ੀ ਕਹੀ ਜਾਈਏ ਸੱਚ ਬੋਲਣਾ ਚਾਹੀਦਾ ਹੈ, ਝੂਠ ਤਿਆਗਣਾ ਚਾਹੀਦਾ ਹੈ, ਪਰ ਜੇ ਕੋਈ ਮੰਨੇਗਾ ਤਾਂ ਗੱਲ ਹੈ ਨਾ। ਸੁਣਨ ਦਾ ਅਰਥ ਉਦੋਂ ਪਤਾ ਲੱਗੇਗਾ ਸੰਪੂਰਨ ਰੂਪ ਵਿੱਚ ਜਦੋਂ ਸੁਣਿਆ ਹੋਇਆ। ਗੁਰੂ ਨਾਨਕ ਸਾਹਿਬ ਕਹਿੰਦੇ ਤੂੰ ਮੰਨੇਗਾ ਵੀ, ਕੱਲ ਤੈਨੂੰ ਸਮਝਾ ਦਿੱਤਾ ਹੀ, ਦੱਸ ਦਿੱਤਾ ਸੀ ਕਿ ਵੀ ਸੁਣਨਾ ਕਿੰਨਾ ਜ਼ਰੂਰੀ ਹੈ, ਕਿੰਨਾ ਲਾਜ਼ਮੀ ਹੈ, ਪਰ ਸੁਣ ਕੇ ਮੰਨਣਾ ਉਸ ਤੋਂ ਵੀ ਵਧੇਰੇ ਲਾਜ਼ਮੀ ਹੈ। ਮਹਾਰਾਜ ਸਾਹਿਬ ਜੀ ਨੇ ਸਾਨੂੰ ਜੋ ਸਮਝਾਇਆ ਕਿ ਜੋ ਤੇਰੇ ਕੰਨਾਂ ਦੇ ਵਿੱਚ ਪੈ ਰਿਹਾ ਹੈ ਨਾ, ਤੇ ਉਹ ਸਿੱਧਾ ਤੇਰੇ ਹਿਰਦੇ ਵਿੱਚ ਜਾ ਕੇ ਵਸਣਾ ਚਾਹੀਦਾ ਹੈ। ਕਈ ਵਾਰ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਇੱਧਰੋਂ ਸੁਣੀ ਤੇ ਉੱਧਰੋਂ ਕੱਢ ਦਿੱਤੀ, ਵੀ ਇਹ ਨਾ ਹੋਵੇ ਕਿ ਕੰਨ ਦੇ ਵਿੱਚ ਜੋ ਵੀ ਤੇਰੇ ਪਿਆ ਆ ਉਹ ਸਿੱਧਾ ਹੀ ਬਾਹਰ ਨਿਕਲ ਜਾਵੇ। ਇੱਕ ਵੇਲਾ ਕਿਸੇ ਰਾਜੇ ਦੇ ਕੋਲ
एक मूर्ति घाड़ा आया तो उन्हें अपनी मूर्तियां लिया के क्या राजे ने ना मूर्तियां का मुल पा के दिखा। उन्हें तीन मूर्तियां दिखाई सामने रखियां और राजा कहना देखने तो सारिया इको जिहियां ने किसी च कोई फर्क नहीं है भी तिना का मुल बराबर ही है। तो वह कहना कि नहीं जे तेरा कोई सियाणा मंत्री है उन्होंने बुला के विखा। तो उन्हें अपने मंत्री को बुलाया तो विखाया कि ये मूर्तियां की पड़चोल करके दस कि इन्हों में कोई बखरेवा है क्योंकि मैनू तो बराबर दया प्रतीत होंदिया ने। उहदे मंत्री ने वेख्या चंगी तरह उहदी पड़तील पड़तोस की पड़ताल की ते पड़ताल करके वह एक लकड़ डक्का लिया ते तीला लिया उहने कोई झाड़ू का ते उहने तीला लिया के कन्न दे विच मारिया पहली मूर्ति दे। वो तीला जिहड़ा सी मूर्ति दे एक कन्न दे विच पिया ते दूजे कन्न चो बाहर निकल आया। ते इउं फिर उस तो बाद दूसरी मूर्ति दे कोल गया ते दूसरी मूर्ति दे जिस वेले जा करके उसने तीला मारिया ते उहदे पेट विचों बाहर निकल आया। ते तीजी दे कोल गया ते उहदे विच तीला पाई जा रहा है उहदे अंदर ही जज्ब हो ही जा रहा है। उहने कई बार कीता ते इउं फिर मंत्री कहन लगा राजन जिहड़ी सब तों पहलां सी जिहदे कन्न दे विचों तीला पाया ते बाहर निकल गया सब तों घट ही दा मुल है। इह गल सुणदा आ पर सुण करके दूजे कन्न चों बाहर कढ देंदा। दूजी जिहड़ी मूरत आ बणाई इहदा मुल इस तों वधेरे आ क्योंकि इह सुणदा आ लेकिन सुण के कुछ समय लई हजम कर लैंदा गल नूं पर फिर भी इहदे पेट चों बाहर आ जांदी गल। तीजी जिहड़ी आ इहदा बेशुमार मुल है इहदा बेअंत मुल है क्योंकि इहदे विच जिहड़ी चीज़ पाई है ते उह बाहर नहीं निकलती उह आपणे अंदर उहनूं जज्ब कर लैंदा है उसनूं आपणे अंदर समा लैंदा है उहनूं मन लैंदा है। जे को खावे जे को भुंजे तिसका होइ उधारु। आपां कल भी सुनिया सी इह गुरु दी बाणी नूं सुण करके मनणा है इहनूं खा के अंदर पचाउणा है। जे गल नहीं पचावांगे कल्ली तर्क दे उत्ते ही रहांगे ते फिर असीं कदी भी सतगुरु जी दे घर दे उत्ते प्रवान नहीं चढ़ सकते। गुरु दी सिखी कमाउणी जिहड़ी है इह सुणन तों लै के मनन तों अगली निध्यासण दी अवस्था आवेगी उह आपां कल नूं सुणांगे। ते इन्हां तिन्हां अवस्थां दे विच ही गुरु का सिख विचरदा है। जीवन दे विच कदी ना कदी कितों ना कितों ते गल आरंभ करनी पवेगी। ते सतगुरु गुरु नानक देव महाराज साहब जी समझा रहे हैं कि जेड़ा जेड़ा परमेश्वर के नाम को जपता है उसकी गत कही नहीं जा सकती। जे कोई उसकी गत लिखण का यतन करेगा उसे बाद में पछताना ही पड़ेगा। कागज कलम ना लिखनहार। ते अजे तक जिन्हें भी अपा ने जप जी साहिब पाठ सुने हैं जदों भी नन्ना आया नन्ना मुकता ही आया है। अज भी कागज कलम ना लिखन हार अजे भी नन्ना मुकता ही आया है। सिद्ध कहन लगे गुरु नानक साहब महाराज भी जे तुसी कहने हो कि नाम जपण वालियां दी उस्तता कही नहीं जा सकती कि आपां उहनूं लिख के रख सकते हां लिख के कह सकते कि आपां उहदी उस्तत एड्डी कु वड्डी है मनण दी परमेश्वर दी हस्ती कोई बयान लिख के कर सकदा है। गुरु नानक साहब कहन लगे नहीं कागज कलम ना लिखण हार कागज ते कलम दे विच एडी ताकत नहीं है कि वह अकाल पुरख वाहिगुरु जी की बख्शिश नूं वख्याल कर सके। कबीर साहब जी कहते कबीर सात समुंद है मस करो कर्म कलम करो बन राय बसदा कागज जो करो तो हर जस लिखण ना जाए। जे कोई सात समुंदर है मस करो सत्तां समुंदरां दी सियाई बना लवे कलम करो बन राए सारी बनस्पति दी कलम घड़ लवे बसदा कागज जो करो सारी धरती नूं जे कोई कागज बना लवे फिर भी हर जस लिखण ना जाए फिर भी हरी दा जस जिहड़ा लिखिया नहीं जा सकता। ਇੱਥੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਬਖਸ਼ਿਸ਼ ਕੀਤੀ ਹੈ
ਜਿਹੜਾ ਸਾਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਵਿੱਚ ਪਰਮੇਸ਼ਰ ਦੀ ਉਸਤਤੀ ਦਾ ਮਹਾਨ ਖਜ਼ਾਨਾ ਬਖਸ਼ਿਆ। ਆਪਾਂ ਪਹਿਲਾਂ ਜ਼ਿਕਰ ਕੀਤਾ ਨਾ ਕਿ ਅਧੂਰਾ ਪੂਰੇ ਦੀ ਗੱਲ ਨਾ ਲਿਖ ਸਕਦਾ ਨਾ ਬੋਲ ਸਕਦਾ। ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਪੂਰੇ ਗੁਰੂ ਸਨ ਤੇ ਇਸ ਦੇ ਕਾਰਨ ਹੀ ਪੂਰੇ ਨੇ ਪੂਰੇ ਦੀ ਸਿਫਤ ਲਿਖ ਕੇ ਦੇ ਦਿੱਤੀ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਦੇ ਦੁਆਰਾ ਹੀ ਪੂਰੇ ਨਾਲ ਜੁੜਿਆ ਜਾ ਸਕਦਾ, ਪੂਰਾ ਹੀ ਪੂਰੇ ਦੀ ਗੱਲ ਦੱਸ ਸਕਦਾ। ਹੁਣ ਜਿਹਨੇ ਆਪ ਦੁਨੀਆ ਨਾ ਵੇਖੀ ਹੋਵੇ, ਹੁਣ ਅੰਨਾ ਕੀ ਰੰਗ ਸਮਝਾਏਗਾ ਦੂਜੇ ਨੂੰ ਕਿ ਹਰਾ ਇਹੋ ਜਿਹਾ ਹੁੰਦਾ ਆ, ਨੀਲਾ ਰੰਗ ਇਹੋ ਜਿਹਾ ਹੁੰਦਾ, ਜਿਹਨੇ ਕਦੀ ਵੇਖਿਆ ਨਹੀਂ ਰਿਹਾ। ਇਹ ਗੁਰੂ ਨਾਨਕ ਸਾਹਿਬ ਸੱਚਖੰਡ ਤੋਂ ਆਏ ਤੇ ਸੱਚਖੰਡ ਦੀ ਬਾਣੀ ਸਾਨੂੰ ਦੇ ਕਰਕੇ ਗਏ, ਜੋ ਮਹਾਰਾਜ ਦੇ ਅਭਿਆਸ ਵਿੱਚ ਸੀ, ਜੋ ਸਤਿਗੁਰੂ ਮਹਾਰਾਜ ਨੇ ਆਪਣੇ ਦੂਰ ਦ੍ਰਿਸ਼ਟੀ ਦੇ ਨਾਲ, ਦੂਰ ਅੰਦੇਸ਼ੀ ਨਾਲ ਜੋ ਵੇਖਿਆ, ਜੋ ਮਹਾਰਾਜ ਸਾਹਿਬ ਜੀ ਨੇ ਮਹਿਸੂਸ ਕੀਤਾ, ਉਹ ਲਿਖ ਕਰਕੇ ਗਏ ਨੇ। ਇਹਦੇ ਵਿੱਚ ਕੋਈ ਅਤ ਕਥਨੀ ਨਹੀਂ ਹੈ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮਲੀਨਤਾ ਨਹੀਂ ਹੈ, ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਰਲਗੱਡ ਨਹੀਂ ਹੈ। ਇਹ ਸ਼ੁੱਧ ਅਕਾਲ ਪੁਰਖ ਦੀ ਉਸਤਤ ਹੈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਪਰਮੇਸ਼ਰ ਵਾਹਿਗੁਰੂ ਐਡਾ ਵੱਡਾ ਹੈ, ਜੇ ਕੋਈ ਉਹਦੇ ਜਿੱਡਾ ਹੋ ਜਾਵੇ ਤੇ ਉਹਦੇ ਬਾਰੇ ਕੋਈ ਦੱਸ ਸਕਦਾ। ਜੇ ਕੋਈ ਐਡਾ ਵੱਡਾ ਜਿੱਡਾ ਵੱਡਾ ਵਾਹਿਗੁਰੂ ਹੈ ਉਹਦੇ ਜਿੱਡਾ ਉੱਚਾ ਹੋ ਜਾਵੇ, ਉਹਦੇ ਜਿੰਨੀਆਂ ਬਖਸ਼ਿਸ਼ਾਂ ਦਾ ਮਾਲਕ ਹੋ ਜਾਵੇ, ਤੇ ਤਾਂ ਉਹਦੇ ਬਾਰੇ ਕਿਸੇ ਨੂੰ ਸਮਝ ਸੋਝੀ ਪੈ ਸਕਦੀ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਖੁਦ ਅਕਾਲ ਪੁਰਖ ਸਨ ਤੇ ਸਤਿਗੁਰੂ ਮਹਾਰਾਜ ਜੀ ਦਾ ਕੱਦ ਐਡਾ ਉੱਚਾ ਸੀ ਤੇ ਮਹਾਰਾਜ ਸਾਹਿਬ ਅਕਾਲ ਪੁਰਖ ਦੇ ਬਾਰੇ ਸਾਨੂੰ ਦੱਸ ਕੇ ਚਲੇ ਗਏ, ਜਿਹਦੇ ਬਾਰੇ ਦੁਨੀਆ ਅੱਜ ਵੀ ਸੰਸੇ ਵਿੱਚ ਹੀ ਹੈ ਵੀ ਹੈ ਜਾਂ ਨਹੀਂ। ਤੇ ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਉਹਦੇ ਸਾਰੇ ਚਿਹਨ ਚੱਕਰ ਬੰਨ ਸਮਝਾਏ ਨੇ, ਦੱਸੇ ਹਨ। ਮੰਨੇ ਕਾਲ ਬਹਿ ਕਰਨ ਵਿਚਾਰ, ਮਹਾਰਾਜ ਗੁਰੂ ਨਾਨਕ ਸਾਹਿਬ ਫਿਰ ਸਿੱਧਾਂ ਨੂੰ ਕਹਿਣ ਲੱਗੇ, ਸਿੱਧ ਲੋਕੋ, ਉਹਦੀ ਜਿਹੜਾ ਸਤਿਗੁਰ ਦੇ ਸ਼ਬਦ ਨੂੰ ਮੰਨਦਾ ਹੈ ਉਹਦੀ ਨਾ ਤੇ ਗੱਤ ਲਿਖੀ ਜਾ ਸਕਦੀ ਹੈ, ਨਾ ਕਹੀ ਜਾ ਸਕਦੀ ਹੈ, ਤੇ ਨਾ ਹੀ ਕਾਗਜ਼ ਦੇ ਕਲਮ ਦੇ ਉੱਤੇ ਲਿਖੀ ਜਾ ਸਕਦੀ ਹੈ। ਹਾਂ, ਸੰਗਤ ਵਿੱਚ ਬੈਠ ਕੇ ਉਹਦੇ ਸ਼ਬਦ ਦੀ ਵਿਚਾਰ ਜ਼ਰੂਰ ਕੀਤੀ ਜਾ ਸਕਦੀ ਹੈ। ਉਹਨੂੰ ਪੂਰਾ ਕੋਈ ਵਿਖਿਆਨ ਨਹੀਂ ਕਰ ਸਕਦਾ। ਜੇ ਕੋਈ ਕਹੇ ਕਿ ਮੈਂ ਸਾਰੇ ਅਕਾਲ ਪੁਰਖ ਦੇ ਬਾਰੇ ਦੱਸ ਦੇਵਾਂਗਾ ਖੋਲ ਕੇ, ਨਹੀਂ ਦੱਸ ਕੋਈ ਨਹੀਂ ਸਕਦਾ। ਹਾਂ, ਸੰਗਤ ਵਿੱਚ ਬੈਠ ਕੇ ਉਹਦੇ ਗੁਣਾਂ ਦੀ ਵਿਚਾਰ ਕਰਨੀ ਚਾਹੀਦੀ ਹੈ ਤੇ ਕਰਨ ਦੇ ਨਾਲ ਵੱਡਾ ਕੁਝ ਪ੍ਰਾਪਤ ਹੁੰਦਾ ਹੈ। ਮੰਨੇ ਕਾ ਬਹਿ ਕਰਨ ਵਿਚਾਰ, ਤੇ ਉਹਦੇ ਨਾਮ ਦੀ ਵਿਚਾਰ ਕਰਨੀ, ਉਹਦੇ ਨਾਮ ਦੀ ਸਿਫਤ ਤੋਂ ਸਲਾਹ ਕਰਨੀ, ਤੇ ਟਿਕਾਣਾ ਕੀ ਹੈ? ਸਾਧ ਸੰਗਤ। ਜਿੱਥੇ ਸੰਗਤ ਕੀ ਹੈ ਜੀ? ਇੱਕ ਸਿੱਖ ਦੋਇ ਸੰਗਤੀ ਪੰਚੀ ਪਰਮੇਸ਼ਰ। ਜਦੋਂ ਇੱਕ ਸਿੱਖ ਹੁੰਦਾ ਆ ਤੇ ਜੋ ਸਿੱਖ ਆਪਸ ਵਿੱਚ ਜੁੜ ਕੇ ਵਿਚਾਰ ਕਰਨ ਤੇ ਉਹ ਸੰਗਤ ਬਣ ਜਾਂਦੀ ਹੈ, ਤੇ ਜੇ ਕਿਤੇ ਪੰਜ ਸਿੱਖ ਇਕੱਠੇ ਹੋ ਜਾਣ ਤੇ ਇਨ ਪੰਚਨ ਮੈਂ ਮੋਰੋ ਵਾਸਾ, ਪੰਜ ਪਰਮੇਸ਼ਰ ਦਾ ਰੂਪ ਹੋ ਜਾਂਦੇ ਹਨ। ਉਹ ਆਪਾਂ ਕੱਲ ਨੂੰ ਸੁਣਾਂਗੇ ਜੋ ਮਹਾਰਾਜ ਸਮਝਾਉਣਗੇ, ਪੰਜ ਪ੍ਰਵਾਨ ਪੰਜ ਪ੍ਰਧਾਨ। ਪੰਜ ਪ੍ਰਧਾਨੀ ਸਿੱਖ ਕੌਮ ਦੇ ਵਿੱਚ ਮਹਾਰਾਜ ਨੇ ਕਿਉਂ ਪ੍ਰਦਾਨ ਕੀਤੀ? ਤੇ ਸਾਹਿਬ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਸ ਵਾਹਿਗੁਰੂ ਪਰਮੇਸ਼ਰ ਦੀ ਆਪਸ ਵਿੱਚ ਵਿਚਾਰ ਵਟਾਂਦਰੇ ਜਿਹੜੀ ਬੈਠ ਕੇ ਕਰਦੇ ਨੇ, ਜਿਹੜੇ ਗੁਰੂ ਦੀ ਸਿਫਤ ਤੋਂ ਸਲਾਹ ਸੁਣਦੇ ਨੇ, ਕਥਾ ਕੀਰਤਨ ਸੁਣਦੇ ਹਨ, ਉਹਨਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋ। ਤੇ ਉਹ ਵਾਹਿਗੁਰੂ ਦਾ ਨਾਮ ਐਡਾ ਉੱਚਾ ਹੈ, ਐਸਾ ਨਾਮ ਨਿਰੰਜਨ ਹੋਏ। ਅੰਜਨ ਨਾਮ ਹੈ ਸੁਰਮੇ ਦਾ, ਤੇ ਸੁਰਮੇ ਦਾ ਸੁਭਾਅ ਹੈ ਕਾਲਕ, ਤੇ ਵਾਹਿਗੁਰੂ ਜੀ ਨਿਰਅੰਜਨ ਹੈ, ਉਹਦਾ ਸੁਭਾਅ ਕਾਲਖ ਵਾਲਾ ਨਹੀਂ ਹੈ, ਉਸ ਉੱਤੇ ਕੋਈ ਕਾਲਖ ਨਹੀਂ ਹੈ। ਤੇ ਮਹਾਰਾਜ ਦਾ ਨਾਮ ਅਮੋਲਕ ਹੈ, ਨਿਰੰਜਨ ਹੈ, ਕਾਲਖ ਤੋਂ ਪਰੇ ਹੈ, ਜੇ ਕੋ ਮਨ ਜਾਣੈ ਮਨ ਹੋਏ। ਤੇ ਜਦੋਂ ਤੁਸੀਂ ਇਹ ਪਾਠ ਕਰੋਗੇ
ਤੇ ਇਹ ਦੋ ਜਿਹੜੇ ਮਨ ਨੇ, ਪਹਿਲੇ ਜਿਹੜਾ ਮਨ ਹੈ ਉਹਦੇ ਉੱਤੇ ਮਹਾਰਾਜ ਸਾਹਿਬ ਜੀ ਨੇ ਟਿੱਪੀ ਲਾਈ ਹੈ, ਤੇ ਉਹ ਹੈ ਮੰਨਣ ਦਾ ਸੰਕੇਤ ਕਿ ਉਹਨੂੰ ਮੰਨਣਾ ਹੈ, ਤੇ ਦੂਜਾ ਮਨ ਉਹਦਾ ਮੰਮਾ ਮੁਕਤਾ ਹੈ, ਤੇ ਉਹ ਮਨ ਮਨੁੱਖ ਦੇ ਮਨ ਨੂੰ ਸੰਬੋਧਨ ਕਰ ਰਿਹਾ ਹੈ। ਉਹ ਜਦੋਂ ਪਾਠ ਵੀ ਕਰਨਾ ਹੈ, ਜੇ ਕੋ ਮਨ ਜਾਣੈ ਮਨ ਕੋਇ, ਦੂਜਾ ਜਿਹੜਾ ਮਨ ਹੈ ਉਹਨੂੰ ਪੋਲਾ ਕਰਕੇ ਬੋਲਣਾ, ਤੇ ਜਿਹੜਾ ਪਹਿਲਾ ਮਨ ਉਹਨੂੰ ਭਾਰੀ ਕਰਕੇ ਬੋਲਣਾ, ਜੇ ਕੋ ਮਨ ਜਾਣੈ ਮਨ ਕੋਇ। ਤੇ ਜੇ ਕੋਈ ਆਪਣੇ ਮਨ ਦੇ ਵਿੱਚ ਇਹ ਗੱਲ ਮੰਨ ਲਵੇ, ਤੇ ਫੇਰ ਉਸ ਦੀ ਗੱਲ ਜਿਹੜੀ ਹੈ ਕਹੀ ਨਹੀਂ ਜਾ ਸਕਦੀ। ਮੰਨਣਾ ਕੀ ਹੈ? ਸਰਬ ਨਿਵਾਸੀ ਸਦਾ ਅਨੇਪਾ ਤੋਂ ਹੀ ਸੰਗ ਸਮਾਈ, ਕਿ ਹੇ ਵਾਹਿਗੁਰੂ ਪੋਹਕ ਮਦ ਜਿਉ ਬਾਸ ਬਸਤ ਹੈ ਮੋਕਰ ਮਾਹੇ ਜੈਸੇ ਛਾਈ। ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ, ਐਵੇਂ ਹੀ ਵਾਹਿਗੁਰੂ ਤੂੰ ਸਾਰੀ ਸ੍ਰਿਸ਼ਟੀ ਦੇ ਵਿੱਚ ਵਿਆਪਕ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਵਰਤਿਆ ਹੋਇਆ। ਇਹ ਗੱਲ ਨੂੰ ਮੰਨ ਲੈਣਾ, ਇਹ ਗੱਲ ਮੰਨ ਲੈਣਾ ਕਿ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ, ਕਿ ਸਾਰਾ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਵਰਤ ਰਿਹਾ ਹੈ, ਫਿਰ ਹੋਵੇਗਾ ਮੰਨੇ ਕੀ ਗੱਲ ਕਹੀ ਨਾ ਜਾਏ। ਜਿਹੜਾ ਇਹ ਗੱਲ ਮੰਨ ਲਵੇਗਾ ਕਿ ਹੁਕਮ ਦੇ ਵਿੱਚ ਹੀ ਸਾਰਾ ਕੁਝ ਵਰਤ ਰਿਹਾ ਹੈ, ਜੋ ਮੇਰੇ ਨਾਲ ਹੋ ਰਿਹਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ ਹੈ, ਤੇ ਫਿਰ ਸਾਡੀ ਗੱਲ ਕਹੀ ਨਹੀਂ ਜਾਏਗੀ। ਉਹ ਵੱਡਾ ਹੋ ਜਾਵੇਗਾ ਜਿਹੜਾ ਇਹ ਗੱਲ ਨੂੰ ਮੰਨ ਲਵੇਗਾ, ਜਿਹੜਾ ਪਰਮੇਸ਼ਰ ਦੀ ਸਰਵਉੱਚਤਾ ਨੂੰ ਸਵੀਕਾਰ ਕਰ ਲਵੇਗਾ, ਜਿਹੜਾ ਪਰਮੇਸ਼ਰ ਵਾਹਿਗੁਰੂ ਦੀ ਹੋਂਦ ਨੂੰ ਮੰਨ ਲਵੇਗਾ, ਜੋ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਸਭਨਾ ਮੈਂ ਸੱਚਾ ਧਨੀ ਮਾਨਕ ਸਭ ਅਮੋਲ ਵੇ, ਹਰ ਇੱਕ ਸਰੀਰ ਦੇ ਵਿੱਚ ਜਿਹਨੂੰ ਬ੍ਰਹਮ ਦਿਸਣ ਲੱਗ ਜਾਵੇਗਾ, ਮੰਨੇ ਕੀ ਗੱਤ ਕਹੀ ਨਾ ਜਾਏ, ਉਹਦੀ ਗੱਤ ਜਿਹੜੀ ਆ ਕਹੀ ਨਹੀਂ ਜਾ ਸਕੇ। ਤੇ ਇਉਂ ਫਿਰ ਸੱਚੇ ਪਾਤਸ਼ਾਹ ਅਗਲੀ ਜਿਹੜੀ ਪੌੜੀ ਹੈ ਫਿਰ ਮੰਨਣ ਦੀ ਉਚਾਰਨ ਕਰ ਰਹੇ ਹਨ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸੁਰਤ ਹੋਵੈ ਮਨ ਬੁੱਧ। ਜਿਹੜਾ ਵਾਹਿਗੁਰੂ ਦੇ ਸ਼ਬਦ ਨੂੰ ਮੰਨੇਗਾ, ਜਿਹੜਾ ਉਹਦੀ ਹਸਤੀ ਨੂੰ ਸਵੀਕਾਰ ਕਰ ਲਵੇਗਾ, ਤੇ ਮਹਾਰਾਜ ਕਹਿੰਦੇ ਉਸ ਦੀ ਜਿਹੜੀ ਸੁਰਤੀ ਹੈ ਬਹੁਤ ਉੱਚੀ ਹੋ ਜਾਵੇ। ਮੰਨੈ ਸੁਰਤ ਹੋਵੇ ਮਨ ਬੁੱਧ, ਉਹਦੀ ਬੁੱਧੀ ਉਜਲੀ ਹੋ ਜਾਵੇਗੀ, ਉਹਦਾ ਮਨ ਇਕਾਗਰ ਹੋ ਜਾਵੇਗਾ, ਉਸ ਦੀ ਸੁਰਤੀ ਐਡੀ ਉੱਚੀ ਹੋ ਜਾਏਗੀ ਕਿ ਉਹ ਬ੍ਰਹਮ ਦੀ ਅਵਸਥਾ ਨੂੰ ਪਹੁੰਚ ਜਾਏਗਾ। ਲੇਕਿਨ ਇੱਥੇ ਆ ਕੇ ਮਹਾਰਾਜ ਨੇ ਹੁਣ ਨੰਨੇ ਨੂੰ ਦਲਾਵਾਂ ਲਾਈਆਂ, ਕਿ ਮੰਨੈ ਭਾਈ ਮੰਨ ਕੇ ਵੇਖ, ਜੇ ਮੰਨੇਗਾ ਤੇ ਤਾਂ ਤੈਨੂੰ ਆ ਮਿਲੇਗਾ। ਜਿਵੇਂ ਬੱਚਾ ਕੋਈ ਛੋਟਾ ਪੜਦਾ ਨਾ ਹੋਵੇ ਤੇ ਮਾਂ ਪਿਓ ਉਸ ਨੂੰ ਕਹਿੰਦੇ ਕਿ ਪੁੱਤਰਾ ਜੇ ਪੜੇਗਾ ਤੇ ਉਹ ਫਲਾਣਾ ਵੇਖ, ਉਹ ਵਧੀਆ ਅਫਸਰ ਲੱਗਿਆ ਹੋਇਆ, ਉਹਦਾ ਘਰ ਬਾਰ ਕਿੰਨਾ ਸੌਖਾ ਚੱਲਦਾ, ਉਹਦੇ ਕੋਲ ਘਰ ਗੱਡੀ ਵੀ ਹੈ, ਉਹਦੇ ਕੋਲ ਘਰ ਬਾਰ ਵੀ ਸੋਹਣਾ ਆ, ਕੱਪੜੇ ਵੀ ਸੋਹਣੇ ਪਾਉਂਦਾ। ਆਪਾਂ ਬੱਚੇ ਨੂੰ ਇੱਕ ਲਾਲਚ ਦਿੰਦੇ ਹਾਂ ਕਿ ਉਹ ਤੇਰੇ ਜੀਵਨ ਦਾ ਇੱਕ ਆਈਡਲ ਹੈ, ਉਹ ਤੇਰੇ ਜੀਵਨ ਦੇ ਲਈ ਇੱਕ ਮਾਡਲ ਹੈ, ਵੀ ਉਹ ਜਿਹਾ ਬਣ ਜਾਏਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ, ਦੱਸ ਰਹੇ ਨੇ ਕਿ ਤੇਰੇ ਜੀਵਨ ਦਾ ਟੀਚਾ ਕੀ ਹੈ, ਸਾਡੇ ਸਭਨਾਂ ਦੇ ਜੀਵਨ ਦਾ ਟੀਚਾ ਕੀ ਹੈ? ਆਇਓ ਸੁਣਨ ਪੜ੍ਹਨ ਕੋ ਬਾਣੀ, ਅਸੀਂ ਬਾਣੀ ਸੁਣਨ ਅਤੇ ਪੜ੍ਹਨ ਦੇ ਲਈ ਆਏ ਹਾਂ। ਇਸ ਜੀਵਨ ਦੇ ਵਿੱਚ ਗੋਬਿੰਦ ਮਿਲਣ ਕੀ, ਇਹ ਤੇਰੀ ਬਲੀਆ, ਇਹ ਟੀਚਾ ਲੈ ਕੇ ਅਸੀਂ ਆਏ ਹਾਂ। ਟੀਚਾ ਸਾਡਾ ਸਭਨਾਂ ਦਾ ਇੱਕੋ ਹੀ ਸੀ ਕਿ ਅਸੀਂ ਗੋਬਿੰਦ ਦੇ ਵਿੱਚ ਭੇਦ ਹੋਣਾ, ਪਰ ਇੱਥੇ ਆ ਕੇ ਸਾਡੇ ਟੀਚੇ ਵੱਖੋ ਵੱਖਰੇ ਹੋ ਗਏ। ਕਿਸੇ ਦਾ ਪੈਸਾ ਕਮਾਉਣਾ ਟੀਚਾ ਹੋ ਗਿਆ, ਕਿਸੇ ਦਾ ਐਸੋ ਇਸਰਤ ਦੇ ਵਿੱਚ ਜਾਣਾ ਟੀਚਾ ਹੋ ਗਿਆ, ਤੇ ਕੋਈ ਬਹੁਤ ਸੁੱਖ ਸੁਵਿਧਾਵਾਂ ਹੀ ਚਾਹੁੰਦਾ ਆ, ਕਰਨਾ ਕੁਝ ਨਹੀਂ ਚਾਹੁੰਦਾ, ਕੋਈ ਬਹੁਤ ਮਾਇਆ ਚਾਹੁੰਦਾ ਆ। ਤੇ ਇਉਂ ਟੀਚੇ ਜਿਹੜੇ ਨੇ ਸਾਰਿਆਂ ਦੇ ਮਾਇਆ ਵੀ ਹੋ ਗਏ, ਪਰ ਜਿਸ ਵੇਲੇ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਸੋਂ ਪਹੁੰਚੇ ਸਾਂ ਸਾਰੇ ਇੱਥੇ, ਤੇ ਇੱਕ ਵਾਅਦਾ ਕਰਕੇ ਆਏ ਸੀ ਕਿ ਅਸੀਂ ਬਾਣੀ ਨੂੰ ਸੁਣਾਂਗੇ, ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਮੰਨਾਂਗੇ, ਅਸੀਂ ਪਰਮੇਸ਼ਰ ਦੀ ਸਰਬ ਉੱਚਤਾ ਸਰਬ ਵਿਆਪਕਤਾ ਨੂੰ ਮੰਨ ਲਵਾਂਗੇ,
ਪਰ ਇੱਥੇ ਆ ਕਰਕੇ ਮੇਰੀ ਮੇਰੀ ਕਰਤੇ ਜਨਮ ਗਿਓ। ਜਦੋਂ ਆਪਾਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਜਦੋਂ ਦੇ ਇਸ ਸੰਸਾਰ ਦੇ ਵਿੱਚ ਆਏ ਆ, ਵਿੱਚੋਂ ਗਰਭੈ ਨਿਕਲ ਆਇਆ ਖਸਮ ਵਿਸਾਰ ਦੁਨੀ ਚਿਤ ਲਾਇਆ, ਮਾਤਾ ਦੀ ਗਰਭ ਦੇ ਵਿੱਚੋਂ ਨਿਕਲੇ ਤੇ ਸਾਰਾ ਕੁਝ ਹੀ ਵਿਸਾਰ ਦਿੱਤਾ ਆ, ਸਾਰਾ ਕੁਝ ਭੁੱਲ ਗਿਆ ਸਾਨੂੰ। ਕਿਸ ਲਈ ਅਸੀਂ ਇਸ ਧਰਤੀ ਤੇ ਆਏ ਸੀ, ਕਾਹਦੇ ਲਈ ਆਏ ਸੀ, ਸਾਨੂੰ ਵੀ ਕਿਸੇ ਨੂੰ ਵੀ ਚੇਤੇ ਨਹੀਂ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਇਹ ਗੱਲ ਸਮਝਾਉਣ ਲੱਗੇ ਨੇ, ਦੱਸ ਰਹੇ ਨੇ ਕਿ ਮੰਨਾ ਹੈ ਸੁਰਤ ਹੋਵੇ ਮਨ ਬੁੱਧ, ਕਿ ਜਿਹੜਾ ਬੁੱਧੀ ਦੇ ਤਲ ਦੇ ਉੱਤੇ ਸਤਿਗੁਰੂ ਜੀ ਨੂੰ ਚੇਤੇ ਕਰਦਾ ਹੈ, ਜਿਹੜਾ ਬੁੱਧੀ ਵਿੱਚ ਸਤਿਗੁਰੂ ਜੀ ਦੀ ਸਰਬ ਉੱਚਤਾ ਨੂੰ ਮੰਨ ਲੈਂਦਾ ਹੈ, ਉਹਦੀ ਸੁਰਤੀ ਐਡੀ ਵੱਡੀ ਹੋ ਜਾਂਦੀ ਹੈ, ਉਹਨੂੰ ਬੁੱਧੀ ਟਿਕਾਉਣ ਦੀ ਜਾਚ ਮਿਲ ਜਾਂਦੀ, ਜਾਚ ਆ ਜਾਂਦੀ ਹੈ, ਉਹਨੂੰ ਸੁਰਤੀ ਜੋੜਨ ਦੀ ਜਾਚ ਆ ਜਾਂਦੀ ਹੈ, ਉਹਦਾ ਮਨ ਇੱਕ ਚਿੱਤ ਹੋ ਜਾਂਦਾ ਹੈ, ਮੰਨੈ ਸਗਲ ਭਵਨ ਕੀ ਸੁਧ। ਉਹਦੇ ਸੰਕਲਪ ਦੇ ਵਿਕਲਪ ਖਤਮ ਹੋ ਜਾਂਦੇ ਹਨ। ਤੇ ਜਿਸ ਮਨੁੱਖ ਦੇ ਸੰਕਲਪ ਤੇ ਵਿਕਲਪ ਖਤਮ ਹੋ ਜਾਣ ਤੇ ਉਸ ਦੇ ਅੰਦਰ ਇਤਨੀ ਵਿਆਪਕਤਾ ਆ ਜਾਂਦੀ ਹੈ, ਸਗਲ ਭਵਨ ਕੀ ਸੁਧ। ਤੇ ਇਹਦਾ ਜਦੋਂ ਪਾਠ ਕਰਨਾ ਹੈ ਤੇ ਮੰਨੈ ਦੇ ਉੱਤੇ ਜਿਹੜਾ ਹੈ ਵਿਸ਼ਰਾਮ ਲਾਇਆ ਮਹਾਰਾਜ ਨੇ, ਮੰਨੈ ਸਗਲ ਭਵਨ ਕੀ ਸੁਧ, ਸਾਰੇ ਭਵਨਾਂ ਦੀ ਸੋਚੀ ਹੋ ਜਾਂਦੀ ਹੈ, ਕੀ ਸੰਸਾਰ ਵਿੱਚ ਹੋ ਰਿਹਾ, ਕਿੱਥੇ ਕੀ ਹੋਣ ਵਾਲਾ ਹੈ, ਕਿਵੇਂ ਹੋਣਾ ਹੈ, ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਜਿਸ ਵੇਲੇ ਸੁਨਾਮੀ ਆਈ ਹੈ, ਉਸ ਤੋਂ ਕੁਝ ਸਮਾਂ ਪਹਿਲਾਂ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਰੀ ਵਾਲੇ ਸਰੀਰ ਕਰਕੇ ਸਨ ਉਸ ਵੇਲੇ, ਤੇ ਉਹਨਾਂ ਨੇ ਸਿੰਘਾਂ ਨੂੰ ਬੇਨਤੀ ਕੀਤੀ ਕਿ ਬਹੁਤ ਪਾਣੀ ਆ ਰਿਹਾ ਭਾਈ, ਸੰਸਾਰ ਤੇ ਵੱਡਾ ਨੁਕਸਾਨ ਹੋਣ ਵਾਲਾ ਹੈ, ਤੇ ਸਾਰੇ ਪਾਣੀ ਦੇ ਜਾਪ ਸ਼ੁਰੂ ਕਰੋ। ਤੇ ਮਹਾਂਪੁਰਖ ਆਪ ਵੀ ਕਈ ਕਈ ਦਿਨ ਕਮਰੇ ਚੋਂ ਬਾਹਰ ਨਹੀਂ ਸੀ ਨਿਕਲਦੇ। ਤੇ ਜਿਸ ਵੇਲੇ ਸੁਨਾਮੀ ਆਈ ਤੇ ਮਹਾਂਪੁਰਸ਼ਾਂ ਨੇ ਉਸ ਵੇਲੇ ਫਿਰ ਸੰਗਤ ਵਿਚਾਰ ਵਟਾਂਦਰੇ ਕਰਨ ਆਈ, ਦਰਸ਼ਨ ਕਰਨ ਆਈ, ਮਹਾਂਪੁਰਖਾਂ ਨੂੰ ਬੇਨਤੀ ਕੀਤੀ ਤੇ ਮਹਾਂਪੁਰਖ ਕਹਿਣ ਲੱਗੇ ਬਹੁਤ ਵੱਡਾ ਭਾਰੀ ਨੁਕਸਾਨ ਹੋ ਜਾਣਾ ਸੀ, ਪਰਮੇਸ਼ਰ ਨੇ ਇਸ ਸ੍ਰਿਸ਼ਟੀ ਨੂੰ ਖਤਮ ਕਰਨ ਦਾ ਨਿਸ਼ਚਾ ਕਰ ਲਿਆ ਸੀ। ਇਹ ਬਹੁਤ ਜ਼ਿਆਦੀ ਅਕਾਲ ਪੁਰਖ ਦੇ ਚਰਨਾਂ ਅੱਗੇ ਬੇਨਤੀ ਕੀਤੀ, ਮਹਾਰਾਜ ਚੰਗੇ ਮਨੁੱਖ ਵੀ ਨੇ, ਕਿਰਪਾ ਕਰਕੇ ਉਹਨਾਂ ਚੰਗਿਆਂ ਕਰਕੇ ਕੁਝ ਸਮਾਂ ਹੋਰ ਦੇ ਦਿਓ। ਐਡੀ ਵੱਡੀ ਆਰਜਕਤਾ ਫੈਲੀ ਹੋਈ ਹੈ ਸੰਸਾਰ ਦੇ ਉੱਤੇ, ਐਡਾ ਅਕਿਰਤ ਘਣਾ ਫੈਲਿਆ ਹੋਇਆ ਹੈ, ਐਡੇ ਵੱਡੇ ਪਾਪ ਵੱਧ ਗਏ ਨੇ ਕਿ ਪਰਮੇਸ਼ਰ ਬਹੁਤਾ ਖੁਸ਼ ਨਹੀਂ ਹੈ ਹੁਣ ਆਪਣੀ ਬਣਾਈ ਇਸ ਕੁਦਰਤ ਦੇ ਉੱਤੇ। ਐਡੀ ਵੱਡੀ ਸਾਡੇ ਵਿੱਚ ਪਾਪ ਗ੍ਰਾਸੀ ਪ੍ਰਥਵੀ, ਸਾਡਾ ਪਾਪ ਵਿੱਚ ਐਡੇ ਵੱਡੇ ਗ੍ਰਸ ਗਏ ਆ, ਹਾਲਾਤ ਐਡੇ ਮਾੜੇ ਹੋ ਗਏ ਨੇ, ਤੇ ਪਰਮੇਸ਼ਰ ਨਹੀਂ ਚਾਹੁੰਦਾ ਕਿ ਹੁਣ ਲੰਮਾ ਸਮਾਂ ਚੱਲੇ। ਤੇ ਮਹਾਂਪੁਰਸ਼ ਕਹਿਣ ਲੱਗੇ ਤੇ ਬਹੁਤ ਅਕਾਲ ਪੁਰਖ ਅੱਗੇ ਤਰਲੇ ਮਿੰਨਤਾਂ ਕੀਤੇ, ਜੋਦਨੀਆਂ ਕੀਤੀਆਂ ਕਿ ਕੁਝ ਸਮਾਂ ਦੇ ਦਿਓ, ਇਹਨਾਂ ਨੂੰ ਅਜੇ ਵੀ ਸੁਧਰਨ ਦਾ ਸਮਾਂ ਦੇ ਦਈਏ। ਇਸ ਕਰਕੇ ਉਹ ਬਹੁਤ ਵੱਡੇ ਪੱਧਰ ਤੇ ਹੋਣਾ ਸੀ ਨੁਕਸਾਨ, ਮਹਾਂਪੁਰਸ਼ਾਂ ਨੇ ਉਸ ਨੂੰ ਘਟਾ ਲਿਆ। ਮੰਨਣਾ ਹੈ ਸਗਲ ਭਵਨ ਕੀ ਸੁਧ, ਸਾਰੇ ਭਵਨਾਂ ਦੀ ਸੋਝੀ ਆ ਜਾਂਦੀ, ਕੀ ਹੋਣ ਵਾਲਾ ਹੈ, ਕਿਵੇਂ ਹੋਣ ਵਾਲਾ ਹੈ, ਆਉਣ ਵਾਲੀਆਂ ਅਗਲੀਆਂ ਘਟਨਾਵਾਂ ਦਾ ਪਤਾ ਲੱਗ ਜਾਂਦਾ ਹੈ, ਕਿਹਦੇ ਨਾਲ ਕੀ ਮਾੜਾ ਹੋਣਾ, ਕੀ ਚੰਗਾ ਹੋਣਾ। ਸੋ ਜਿਹੜਾ ਜਿਹੜਾ ਵੀ ਗੁਰੂ ਦੀ ਬਾਣੀ ਨੂੰ ਜਪਦਾ ਹੈ ਤੇ ਮੰਨਦਾ ਹੈ, ਉਸ ਨੂੰ ਸਾਰਾ ਕੁਝ ਹੀ ਪਤਾ ਲੱਗ ਜਾਂਦਾ। ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ, ਜਿਸ ਵੇਲੇ ਬਾਬਾ ਦਾਦੂ ਜੀ ਹੋਣਾ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਆ ਕੇ ਲੱਤ ਮਾਰੀ ਤੇ ਕਿਹਾ ਤੁਸੀਂ ਸਾਡੇ ਪਿਤਾ ਦੀ ਗੱਦੀ ਤੇ ਕਾਬਜ਼ ਹੋ ਗਏ, ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸਾਰਾ ਕੁਝ ਛੱਡ ਛਡਾ ਕਰਕੇ ਜਿੱਥੇ ਗੁਰੂ ਕਾ ਸਥਾਨ ਗੁਰਦੁਆਰਾ ਸੰਨ ਸਾਹਿਬ ਮੌਜੂਦ ਹੈ ਉੱਥੇ ਚਲੇ ਗਏ ਸਨ। ਤੇ ਸਾਰੀ ਸੰਗਤ ਬੜੀ ਵਿਆਕੁਲ ਹੋਈ, ਮਹਾਰਾਜ ਦੇ ਦਰਸ਼ਨ ਦਿਦਾਰੇ ਨਹੀਂ ਹੋ ਰਹੇ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਆਏ। ਹੁਣ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਬ੍ਰਹਮ ਨੇਤਾ, ਬ੍ਰਹਮ ਵਕਤਾ ਹਨ। ਤੇ ਉਹ ਇਉਂ ਫਿਰ ਜਦੋਂ ਸੰਗਤ ਨੇ ਬੇਨਤੀ ਕੀਤੀ ਤੇ ਬਾਬਾ ਬੁੱਢਾ ਸਾਹਿਬ ਜੀ ਹੋਣਾ ਨੇ ਸਾਰੇ ਭਵਨਾਂ ਵਿੱਚ ਸ੍ਰਿਸ਼ਟੀ ਘੁਮਾ ਕੇ ਵੇਖਿਆ ਤੇ ਦ੍ਰਿਸ਼ਟੀ ਦੇ ਵਿੱਚ ਜਿੱਥੇ ਗੁਰੂ ਕਾ ਸਥਾਨ ਸੰਨ ਸਾਹਿਬ ਨਜ਼ਰੀ ਆਇਆ, ਮਹਾਰਾਜ ਉੱਥੇ ਬਿਰਾਜਮਾਨ ਨੇ, ਪਰ ਆਪਣਾ ਆਪ ਨਹੀਂ ਜਿਤਾਇਆ। ਤੇ ਮਹਾਰਾਜ ਨੇ ਕਿਹਾ ਵੀ ਸਤਿਗੁਰੂ ਜੀ ਦੀ ਜਿਹੜੀ ਘੋੜੀ ਹੈ ਇਹਨੂੰ ਛੱਡੋ ਤੇ ਜਿੱਥੇ ਜਾਵੇਗੀ ਉੱਥੇ ਮਹਾਰਾਜ ਜੀ ਹੋਣਗੇ। ਤੇ ਬਾਬਾ ਬੁੱਢਾ ਸਾਹਿਬ ਦੀ ਪ੍ਰੇਰਣਾ ਦੇ ਸਦਕਾ ਘੋੜੀ ਉੱਥੇ ਹੀ ਪਹੁੰਚ ਗਈ ਤੇ ਗੁਰੂ ਕੇ
उस स्थान के दर्शन किए थे। बाहर लिखा सी इस नूं कोई दरवाजा ना खोले। ते बाबा बुढ़ा साहिब सोहना ने फिर कृपा की, पिछे तो सन मारी, सन मार के निकले महाराज दे परमेश्वर दी भजन बंदगी दे विच बलीन ने, ते जा करके गुरफते हुई। ते महाराज गुरु साहिब जी नूं बेनती की, बाबा जी, बाबा बुढ़ा साहिब उन्हां ने, महाराज जी संगत दर्शनां दे लई उतावली है, संगतां दे मन दे विच चाह है दर्शनां दा, आप जी कृपा करके दर्शन देवो। महाराज कहण लगे तुहानूं मना कीता किसी ने आने, तुसीं आ दरवाजा बूहा किवें खोल लिया। महाराज जी बूहा नहीं खोलिया, पिछले पासों सन मार के आए हैं। ते गुरु अमरदास महाराज ने वड्डा वर दे दिता कि जे कोई सन दे विचों जपजी साहिब दा पाठ करदा होया निकल जाएगा, उहदी 84 कट्टी जाएगी। आखो सतनाम श्री। वाह ते इउं फिर जिहड़ा नाम जपदा है, जिहड़ा सतगुरु दे शब्द नूं मन लैंदा है, उहदी होंद नूं स्वीकार करदा है, मन्ना सगल भवन की सुध। उहनूं सारे भवनां दी संसार दे पिछे की होया ते की होणा है उहदी सोझी आ जांदी है जी। मन्ने मोहे चोटा ना खाए। ਤੇ ਮਹਾਰਾਜ ਸਾਹਿਬ ਕਹਿੰਦੇ ਕਿ ਜਿਹੜਾ ਭਾਈ ਗੁਰੂ ਦੀ ਬਾਣੀ ਨੂੰ ਮੰਨਦਾ ਹੈ, ਜਿਹੜੇ ਗੁਰਮੁਖ ਜਾਨਣ ਗੁਰਬਾਣੀ ਨੂੰ ਮੰਨਦੇ ਨੇ, ਮੋਹਿ ਚੋਟਾ ਨਾ ਖਾਏ, ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀਆਂ ਜਮਾਂ ਦੀਆਂ ਚੋਟਾਂ ਨਹੀਂ ਪੈਂਦੀਆਂ, ਉਹ ਕਦੀ ਵੀ ਸੰਸਾਰ ਦੇ ਉੱਤੇ ਠੱਗੇ ਨਹੀਂ ਜਾਂਦੇ। ਜੈ ਪਿੰਡ ਜਿਸ ਮਾਰਗ ਦੇ ਉੱਤੇ ਵੱਡੇ ਵੱਡੇ ਲੁੱਟੇ ਗਏ ਨੇ, ਜੇ ਪਿੰਡ ਲੁੱਟੀ ਪਨਹਾਰੀ, ਸੋ ਮਾਰਗ ਸੰਤਨ ਦੋਹਾਰੀ। ਤੇ ਜਿਹੜੇ ਸਮਾਰਗ ਦੇ ਉੱਤੇ ਸੰਸਾਰ ਦੇ ਲੋਕੀ ਲੁੱਟੇ ਜਾਂਦੇ ਹਨ, ਤੇ ਉਹ ਮਾਰਗ ਜਿਹੜਾ ਗੁਰੂ ਦੇ ਸੰਤਾਂ ਭਗਤਾਂ ਤੋਂ ਦੂਰ ਹੀ ਰਹਿੰਦਾ ਹੈ। ਜਿਹੜੇ ਮਾਰਗ ਦੇ ਉੱਤੇ ਚੋਟਾਂ ਪੈਂਦੀਆਂ ਨੇ, ਜਿਹੜੇ ਮਾਰਗ ਦੇ ਉੱਤੇ ਬੜਾ ਕੁਝ ਠੱਗਿਆ ਜਾਂਦਾ ਹੈ, ਗੁਰਮੁਖ ਜਨ ਜਿਹੜੇ ਹਨ, ਉਹਨਾਂ ਵਿਕਾਰਾਂ ਦੀਆਂ ਚੋਟਾਂ ਤੋਂ, ਜਮਾਂ ਦੀਆਂ ਚੋਟਾਂ ਤੋਂ ਬਚ ਜਾਂਦੇ ਹਨ। ਮੰਨੈ ਦਮਕੈ ਸਾਥ ਨਾ ਜਾਏ। ਤੇ ਇੱਥੇ ਆ ਗਏ ਤੇ ਮਹਾਰਾਜ ਸਾਹਿਬ ਜੀ ਨੇ ਬਿਲਕੁਲ ਗੱਲ ਸਪਸ਼ਟ ਹੀ ਕਰ ਦਿੱਤੀ ਕਿ ਦੁਨੀਆ ਦਾ ਸਭ ਤੋਂ ਜਿਹੜਾ ਸਰਬੋਤਮ ਵੱਡਾ ਫਲ ਹੈ, ਉਹ ਹੈ ਜਮਾਂ ਦੀ ਮਾਰ ਤੋਂ ਬਚਣਾ। ਜਮਾਂ ਦੀ ਮਾਰ ਬੜੀ ਭੈੜੀ ਹੈ, ਗੁਰੂ ਸਾਹਿਬ ਮਹਾਰਾਜ ਨੇ ਗੁਰਬਾਣੀ ਵਿੱਚ ਵੀ ਦਰਜ ਕੀਤਾ ਹੈ ਕਿ ਨੰਗਾ ਦੋਜਕ ਚਾਲਿਆ ਤਾਂ ਦੱਸੈ ਖਰਾ ਡਰਾਵਣਾ। ਬੜਾ ਕੁਝ ਕੀਤਾ ਜਾਂਦਾ ਹੈ ਉੱਥੇ, ਬੜੇ ਦੁੱਖ ਤਸੀਹੇ ਦਰਦ ਜਮਾਂ ਦੇ ਵੱਲੋਂ ਦਿੱਤੇ ਜਾਂਦੇ ਨੇ। ਤੇ ਜਿਹੜਾ ਭਾਈ ਗੁਰੂ ਦਾ ਨਾਮ ਜਪਦਾ ਮੰਨਾ ਹੈ, ਜਮ ਕਹਿ ਸਾਥ ਨਾ ਜਾਏ, ਉਹ ਜਮਾਂ ਦੇ ਨਾਲ ਨਹੀਂ ਜਾਂਦਾ, ਫਿਰ ਉਹਦਾ ਰਸਤਾ ਵੱਖਰਾ ਆ। ਸੰਸਾਰ ਦੇ ਉੱਤੇ ਆਉਣ ਦਾ ਸਾਰਿਆਂ ਦਾ ਇੱਕੋ ਹੀ ਰਸਤਾ ਆ, ਲੇਕਿਨ ਸੰਸਾਰ ਤੋਂ ਜਾਣ ਦੇ ਰਸਤੇ ਬੜੇ ਵੱਖਰੇ ਵੱਖਰੇ ਨੇ। ਜੇਕਰ ਸਾਹਿਬ ਮਨੋ ਨਾ ਵਿਸਰੇ ਤੇ ਸਹਿਲਾ ਮਰਨਾ ਹੋਏ, ਕਈਆਂ ਦਾ ਰਸਤਾ ਤੇ ਬੜਾ ਸੌਖਾ ਆ, ਵੀ ਚੰਗਾ ਭਲਾ ਬੰਦਾ ਬੈਠਾ ਸੀ, ਅੱਜ ਸਵੇਰੇ ਗੁਰੂ ਘਰ ਵੀ ਆਇਆ, ਨਿਤਨੇਮ ਵੀ ਕੀਤਾ, ਸੰਧਿਆ ਦਾ ਨਿਤਨੇਮ ਵੀ ਕੀਤਾ ਤੇ ਚੜਾਈ ਕਰ ਗਿਆ। ਸਹਿਲਾ ਮਰਨਾ ਉਹ ਸੌਖਾ ਮਰਨਾ, ਇਹ ਕਿਹਾ ਤੇ ਉਹ ਕਈ ਸਾਲਾਂ ਤੋਂ ਮੰਜੇ ਤੇ ਰਿੜਕ ਰਿਹਾ ਹੈ, ਉਹਦਾ ਮਲ ਮੂਤਰ ਵੀ ਵਿੱਚ ਹੀ ਹੋ ਰਿਹਾ, ਉਹ ਕਿਸੇ ਦੇ ਆਸਰੀ ਬੈਠਾ ਆ, ਕੋਈ ਆਏਗਾ ਤੇ ਚੱਕ ਦੇਗਾ, ਮੰਜੇ ਤਰੀ ਤੇ ਬੈਠਾ ਰਿੜਕ ਰਿਹਾ ਹੈ, ਤੇ ਉਹ ਵੀ ਮਰਨਾ ਹੈ, ਇੱਕ ਤੜਫ ਤੜਫ ਕੇ ਮਰਨਾ, ਹਰ ਪਲ ਮੌਤ ਨੂੰ ਉਡੀਕਣਾ, ਹਰ ਪਲ ਉਡੀਕ ਕਰਨੀ ਕਿ ਮੇਰੇ ਕੋਲ ਕੋਈ ਆਏਗਾ, ਮੇਰੇ ਕੋਲ ਬੈਠੇਗਾ, ਨਾ ਉੱਠ ਸਕਦਾ, ਨਾ ਬੈਠ ਸਕਦਾ, ਨਾ ਜਾ ਸਕਦਾ, ਇਹ ਕਿੱਡਾ ਭੈੜਾ ਮਰਨਾ ਹੈ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਭਾਈ ਗੁਰੂ ਦੇ ਨਾਮ ਨੂੰ ਜਪ ਕੇ ਮੰਨ ਲਵਾਂਗੇ ਤੇ ਫਿਰ ਜਮਾਂ ਦੇ ਨਾਲ ਨਹੀਂ ਜਾਣਾ ਪਵੇਗਾ। ਰੇਰੇ ਦਰਗਹਿ ਕਹਿ ਨਾ ਕਉ, ਆਓ ਬੈਠ ਆਦਰ ਸੁਣ ਦਿਓ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮ। ਭਗਤ ਰਵਿਦਾਸ ਸਾਹਿਬ ਕਹਿੰਦੇ ਵੀ ਮੇਰਾ ਤੇ ਮਾਰਗ ਬੜਾ ਸੌਖਾ ਹੋ ਗਿਆ, ਮੈਨੂੰ ਤੇ ਇਸ ਗੱਲ ਦਾ ਪੱਕਾ ਵਿਸ਼ਵਾਸ ਹੋ ਗਿਆ ਕਿ ਮੈਨੂੰ ਜਮਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ, ਮੇਰਾ ਜਮਾਂ ਦੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਐਡਾ ਵੱਡਾ ਵਿਸ਼ਵਾਸ ਭਗਤ ਰਵਿਦਾਸ ਜੀ ਦੇ ਅੰਦਰ ਪ੍ਰਗਟ ਹੋ ਗਿਆ ਕਿ ਮੈਨੂੰ ਜਮਦੂਤ ਜਿਹੜੇ ਨੇ ਤੰਗ ਪਰੇਸ਼ਾਨ ਕਰ ਹੀ ਨਹੀਂ ਸਕਦੇ, ਕਿਉਂਕਿ ਮੇਰਾ ਮਾਰਗ ਵੱਖਰਾ ਹੋ ਗਿਆ, ਮੈਨੂੰ ਉਸ ਪਰਿਪੂਰਨ ਅਕਾਲ ਪੁਰਖ ਵਾਹਿਗੁਰੂ ਨੇ ਇਸ ਗੱਲ ਦਾ ਭਰੋਸਾ ਦਵਾ ਦਿੱਤਾ ਹੈ
ਕਿ ਹੁਣ ਤੂੰ ਸਿੱਧਾ ਸਾਡੇ ਚਰਨਾਂ ਦੇ ਵਿੱਚ ਹੀ ਆਵੇਗਾ। ਬੜੇ ਨੇ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਉਂ ਤਾਰ ਦਿੱਤੇ ਨੇ। ਭੂਮੀਆਂ ਚੋਰ ਸੀ, ਮਹਾਰਾਜ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਉਸ ਨੂੰ ਮਹਾਰਾਜ ਸਾਹਿਬ ਜੀ ਨੇ ਸਾਧ ਬਣਾ ਦਿੱਤਾ। ਸੱਜਣ ਠੱਗ ਨੂੰ ਮਹਾਰਾਜ ਨੇ ਠੱਗ ਤੋਂ ਸੱਜਣ ਬਣਾ ਦਿੱਤਾ। ਸੋ ਜਿਹੜਾ ਜਿਹੜਾ ਵੀ ਗੁਰੂ ਦੇ ਨਾਮ ਦੇ ਨਾਲ ਜੁੜਿਆ ਹੈ, ਜਿਹਨੇ ਜਿਹਨੇ ਵੀ ਵਾਹਿਗੁਰੂ ਜੀ ਦੇ ਨਾਮ ਨੂੰ ਮੰਨਿਆ ਹੈ, ਤੇ ਉਹ ਅੰਤ ਦੇ ਸਮੇਂ ਫਿਰ ਪਰਮੇਸ਼ਰ ਦੇ ਗੁਣਾਂ ਦੇ ਵਿੱਚ ਭਰਪੂਰ ਹੋ ਕਰਕੇ ਵੈਕੁੰਠ ਧਾਮ ਨੂੰ ਜਾਂਦੇ ਹਨ, ਉਹਨਾਂ ਨੂੰ ਫਿਰ ਜਮਾਂ ਦੇ ਨਾਲ ਨਹੀਂ ਜਾਣਾ ਪੈਂਦਾ। ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਭਿੰਡਰਾਂ ਵਾਲੇ, ਤਿੰਨਾਂ ਦੇ ਸੰਗ ਦੇ ਵਿੱਚ, ਸੰਗਤ ਦੇ ਵਿੱਚ ਗੁਰੂ ਕਾ ਸਿੱਖ ਸੀ, ਜਿਹੜਾ ਕਿ ਮਹਾਂਪੁਰਸ਼ਾਂ ਨੂੰ ਰੋਜ਼ ਦੁੱਧ ਪਿਲਾਉਣ ਦੀ ਸੇਵਾ ਕਰਿਆ ਕਰਦਾ ਸੀ, ਮਹਾਰਾਜ ਦੇ ਮਹਾਂਪੁਰਖਾਂ ਦੇ ਜਥੇ ਦੇ ਵਿੱਚ ਸੀ। ਉਸ ਵੇਲੇ ਮਹਾਂਪੁਰਖਾਂ ਦਾ ਜਥਾ ਲਾਇਲਪੁਰ ਸੀ, ਤੇ ਜਿਸ ਵੇਲੇ ਉਹ ਗੁਰੂ ਕਾ ਸਿੱਖ ਗੁਰਬਾਣੀ ਨਿਤਨੇਮ ਜਾਪ ਕੀਤਾ ਤੇ ਨਾਲ ਸਿੰਘ ਬੈਠੇ ਨੇ, ਸਿੰਘਾਂ ਨੂੰ ਕਹਿਣ ਲੱਗਾ ਬਈ ਮੇਰਾ ਹੁਣ ਅੰਤ ਲਵੇਲਾ ਆ ਗਿਆ, ਅੰਤ ਦਾ ਸਮਾਂ ਆ ਗਿਆ। ਉਹ ਸਾਰੇ ਸਿੰਘ ਹੈਰਾਨ ਹੋਏ ਵੀ ਚੰਗਾ ਭਲਾ ਤੇ ਬੈਠਾ, ਅਜੇ ਨਿਤਨੇਮ ਕਰਕੇ ਹਟਿਆ, ਬਾਣੀ ਪੜ੍ਹ ਕੇ ਹਟਿਆ, ਕਹਿੰਦਾ ਜਾਣ ਦਾ ਸਮਾਂ ਆ ਗਿਆ। ਤੇ ਪੁੱਛਣ ਲੱਗੇ ਭਾਈ ਤੈਨੂੰ ਕਿਵੇਂ ਪਤਾ? ਕਹਿੰਦਾ ਵੀ ਮੈਨੂੰ ਪੰਜ ਪਿਆਰੇ ਨਜ਼ਰੀ ਆ ਰਹੇ ਨੇ, ਭਾਈ ਦਿਆ ਸਿੰਘ ਖੜੇ ਨੇ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ, ਭਾਈ ਸਹਿਰ ਸਿੰਘ, ਇਹ ਪੰਜੋ ਹੀ ਸਿੰਘ ਮਹਾਰਾਜ ਨੇ ਭੇਜੇ ਤੇ ਲੈਣ ਆਏ ਹਨ। ਤੇ ਉਹ ਕਹਿਣ ਦੀ ਦੇਰ ਸੀ ਤੇ ਬਸ ਸਵਾਸ ਭਰੇ ਤੇ ਲੰਮਾ ਪੈ ਗਿਆ, ਚੜ੍ਹਾਈ ਕਰ ਗਿਆ। ਮਨਾ ਜਮ ਕੈ ਸਾਥ ਨਾ ਜਾਏ, ਜਿਹੜੇ ਬਾਈ ਨਾਮ ਨੂੰ ਜਪਣ ਮੰਨਣ ਵਾਲੇ ਹਨ ਨਾ। ਤੇ ਇਉਂ ਫੇਰ ਸਿੱਧੇ ਹੀ ਮਹਾਰਾਜ ਸਾਹਿਬ ਦੀ ਗੋਦ ਦੇ ਵਿੱਚ ਜਾ ਕੇ ਬਰਾ ਜਾਂਦੇ, ਜਮ ਉਹਨਾਂ ਨੂੰ ਲੈਣ ਦੇ ਲਈ ਨਹੀਂ ਆਉਂਦੇ ਹਨ। ਐਸਾ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ। ਐਸਾ ਵਾਹਿਗੁਰੂ ਦਾ ਨਾਮ ਹੈ, ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ ਉਹਦਾ ਹੀ ਰੂਪ ਹੋ ਜਾਂਦਾ, ਉਹ ਹੀ ਬਣ ਜਾਂਦਾ, ਕੋਈ ਭੇਦ ਨਹੀਂ ਬਚਦਾ। ਜੇ ਕੋ ਮਨ ਜਾਣੈ ਮਨ ਕੋਈ, ਲੇਕਿਨ ਸਾਨੂੰ ਆਪਣੇ ਮਨ ਦੇ ਵਿੱਚ ਇਹ ਗੱਲ ਮੰਨਣੀ ਪਵੇਗੀ, ਸਭ ਤੇ ਵੱਡਾ ਸਤਿਗੁਰ ਨਾਨਕ, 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 ਸਭ ਤੇ ਵੱਡਾ ਸਤਿਗੁਰ ਨਾਨਕ। ਅਤ ਉੱਚਾ ਤਾਕਾ ਦਰਬਾਰਾ, ਜਿਹਦਾ ਦਰਬਾਰ ਸਾਰਿਆਂ ਤੋਂ ਅਤ ਉੱਚਾ, ਬਹੁਤ ਵੱਡਾ ਉੱਚਾ ਹੈ। ਤੇ ਐਸੇ ਸਤਿਗੁਰਾਂ ਦੇ ਨਾਲ ਸਾਨੂੰ ਜੁੜਨ ਦਾ ਸਹਿਯੋਗ ਮਿਲਿਆ ਹੈ। ਤੇ ਅੱਗੇ ਹੁਣ ਚੌਥਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕੀ ਬਖਸ਼ ਕਰ ਰਹੇ ਹਨ। ਮੰਨੈ ਮਾਰਗ ਠਾਕ ਨਾ ਪਾਏ, ਤੇ ਸਤਿਗੁਰੂ ਸਾਹਿਬ ਕਹਿਣ ਲੱਗੇ ਵੀ ਜਦੋਂ ਤੁਸੀਂ ਗੁਰੂ ਦੇ ਨਾਲ ਜੁੜ ਜਾਂਦੇ ਹੋ, ਪਰਮੇਸ਼ਰ ਦੇ ਨਾਮ ਨੂੰ ਮੰਨ ਲੈਂਦੇ ਹੋ, ਤੇ ਫੇਰ ਤੁਹਾਡੇ ਕਿਸੇ ਵੀ ਰਸਤੇ ਦੇ ਵਿੱਚ ਠਾਕ ਨਹੀਂ ਪੈਂਦੀ, ਕਿਸੇ ਵੀ ਰਸਤੇ ਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ। ਵਿਘਨ ਵਿਨਾਸ਼ਨ ਸਭ ਦੁੱਖ ਨਾਸ਼ਨ, ਸਾਰੇ ਵਿਘਨਾਂ ਦਾ ਨਾਸ਼ ਹੋ ਜਾਂਦਾ। ਜਿੱਧਰ ਨੂੰ ਵੀ ਚੱਲੋਗੇ ਉਧਰ ਨੂੰ ਸਤਿਗੁਰੂ ਮਹਾਰਾਜ ਆਪ ਕੋਈ ਰਸਤਾ ਬਣਾ ਕਰਕੇ ਸਹਾਈ ਹੋ ਜਾਣਗੇ। ਉਹ ਕੋਈ ਸੋਚਿਆ ਸਮਝਿਆ ਨਹੀਂ ਹੋਵੇਗਾ, ਅਚਲ ਚੇਤ ਹੀ ਮਹਾਰਾਜ ਸਾਹਿਬ ਐਡੀ ਵੱਡੀ ਕਿਰਪਾ ਕਰ ਦਿੰਦੇ ਨੇ ਕਿ ਰਸਤੇ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਗੁਰੂ ਸਾਹਿਬ ਦੂਰ ਕਰ ਦਿੰਦੇ ਨੇ। ਇਹ ਗੱਲੀਆਂ ਸੰਸਾਰ ਦੀਆਂ ਹੀ ਨਹੀਂ ਪਰ ਲੋਕ ਦੀਆਂ ਵੀ। ਜੈ ਮਹਾ ਭਿਆਨ ਤਪਤ ਬਹੁ ਕਾਮ, ਤਹਿ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜਿਸ ਥਾਂ ਦੇ ਉੱਤੇ ਜੈ ਮਹਾ ਭਿਆਨ, ਬੜੇ ਭਿਆਨਕ, ਤਪਤ ਬਹੁ ਕਾਮ, ਬੜੀ ਤਪਸ਼ ਹੈ, ਬੜੀ ਅਗਨੀ ਹੈ, ਜਮਾ ਦੀ ਮਾਰ ਹੈ, ਉਸ ਥਾਂ ਦੇ ਉੱਤੇ ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ, ਉੱਥੇ ਹਰੀ ਦੇ ਨਾਮ ਦੀਆਂ ਛਾਵਾਂ ਹੋਣਗੀਆਂ ਤੇਰੇ ਉੱਤੇ। ਉੱਥੇ ਤਪਸ਼ ਨਹੀਂ ਲੱਗੇਗੀ ਤੈਨੂੰ, ਜਮਾ ਦੀ ਮਾਰ ਨਹੀਂ ਸਹਿਣੀ ਪਵੇਗੀ, ਉੱਥੇ ਪਰਮੇਸ਼ਰ ਵਾਹਿਗੁਰੂ ਨੇ ਤੇਰੇ ਉੱਤੇ ਨਾਮ ਦੀ ਛਾਂ ਕਰ ਦੇਣੀ ਹੈ। ਜਹਾਂ ਮਨ ਤੁਝ ਆਕਰਖੈ ਤੈ ਨਾਨਕ ਹਰ ਹਰ ਅੰਮ੍ਰਿਤ ਵਰਖੇ, ਉੱਥੇ ਅੰਮ੍ਰਿਤ ਦੀ ਵਰਖਾ ਹੋਵੇਗੀ,
ਜਿਸ ਥਾਂ ਦੇ ਉੱਤੇ ਲੋਕੀ ਭੁੱਖੇ ਪਿਆਸੇ ਤੜਫ ਰਹੇ ਹੋਣਗੇ, ਜਿਹੜੇ ਜਮਾਂ ਦੇ ਮਾਲ ਸਹਿ ਰਹੇ ਹੋਣਗੇ, ਧੁੱਪ ਪਿਆਸ ਦੇ ਨਾਲ ਤੜਫ ਰਹੇ ਹੋਣਗੇ, ਉਸ ਥਾਂ ਦੇ ਉੱਤੇ ਹਰੀ ਦੇ ਨਾਮ ਦੀ ਛਾਂ ਤੇ ਗੁਰੂ ਦੇ ਨਾਮ ਦਾ ਅੰਮ੍ਰਿਤ ਤੇਰੇ ਮੁੱਖ ਦੇ ਵਿੱਚ ਹੋਵੇਗਾ। ਮਨਾ ਹੈ ਮਾਰਗ ਠਾਕ ਨਾ ਪਾਏ, ਕੋਈ ਵੀ ਤੇਰੇ ਕਿਸੇ ਵੀ ਕਾਰਜ ਦੇ ਵਿੱਚ ਵਿਘਨ ਨਹੀਂ ਪਾ ਸਕੇਗਾ। ਮੰਨੈ ਪਥ ਸਿਉ ਪ੍ਰਗਟ ਜਾਏ, ਜਾਹਰ ਤੌਰ ਤੇ ਮਹਾਰਾਜ ਕਹਿੰਦੇ ਤੈਨੂੰ ਪ੍ਰਗਟ ਰੂਪ ਦੇ ਵਿੱਚ ਲੈ ਕੇ ਜਾਵਾਂਗੇ। ਕੱਲਾ ਇਹ ਨਹੀਂ, ਜਿਵੇਂ ਭਗਤ ਨਾਮਦੇਵ ਸਾਹਿਬ ਕਹਿਣ ਲੱਗੇ, ਹੇ ਅਕਾਲ ਪੁਰਖ ਵਾਹਿਗੁਰੂ, ਮੂਏ ਹੋਏ ਜੇ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕਿਹਨੇ ਮੰਨਣਾ ਆ ਕਿ ਨਾਮਦੇਵ ਮੁਕਤ ਹੋ ਗਿਆ, ਕਿਰਪਾ ਕਰੋ ਮੈਨੂੰ ਦੇ ਜਿਉਂਦੇ ਜੀਵ ਮੁਕਤੀ ਬਖਸ਼ਿਸ਼ ਕਰੋ, ਜੀਵਨ ਮੁਕਤ ਕਰੇ ਉਡੀਨਾ। ਗੁਰੂ ਸਾਹਿਬ ਮਹਾਰਾਜ ਮਰਨ ਤੋਂ ਬਾਅਦ ਮੁਕਤੀ ਦੀ ਗੱਲ ਨਹੀਂ ਕਰਦੇ, ਇੱਥੇ ਤੇ ਕੋ ਅਵਸਥਾ ਹੈ, ਰਾਜ ਨਾ ਚਾਹੂ ਮੁਕਤ ਨਾ ਚਾਹੂ, ਨਾ ਰਾਜ ਦੀ ਇੱਛਾ ਹੈ ਨਾ ਮੁਕਤੀ ਦੀ ਇੱਛਾ ਆ। ਤੇ ਗੁਰੂ ਸਾਹਿਬ ਅੱਗੇ ਬੇਨਤੀ ਕੀ ਹੈ, ਮਹਾਰਾਜ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕਿਹਨੇ ਜਾਣਨਾ ਅਸੀਂ ਮੁਕਤ ਹੋ ਗਏ ਹਾਂ? ਤੇ ਸਤਿਗੁਰੂ ਮਹਾਰਾਜ ਆਪਣੇ ਪਿਆਰਿਆਂ ਦਾ ਲੋਕ ਤੇ ਪ੍ਰਲੋਕ ਦੋਵੇਂ ਸੁਹੇਲਾ ਕਰਦੇ ਹਨ। ਲੋਕ ਵਿੱਚ ਵੀ ਖੁਸ਼ੀਆਂ ਦਿੰਦੇ, ਲੋਕ ਵਿੱਚ ਵੀ ਇੱਜ਼ਤ ਹੁੰਦੀ ਹੈ, ਤੇ ਜਿਸ ਵੇਲੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜਾਣਾ ਹੈ ਉੱਥੇ, ਤੇ ਫਿਰ ਆਪ ਹੀ ਪਰਮੇਸ਼ਰ ਨਿਰੰਕਾਰ ਜੀ ਸਵਕਾਰ ਆਪਣੇ ਪਿਆਰਿਆਂ ਦਾ ਸਤਿਕਾਰ ਕਰਨ ਆਉਂਦੇ ਨੇ। ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਭਵਜਲ ਦੇ ਸੰਸਾਰ ਦੇ ਵਿੱਚੋਂ ਪਾਰ ਕਰ ਦਿਆਂਗੇ, ਪਦ ਸਿਉਂ ਪ੍ਰਗਟ ਜਾਏ, ਉਹਨਾਂ ਦੀ ਇੱਜ਼ਤ ਆਵਰੂ ਪ੍ਰਗਟ ਹੋਵੇਗੀ। ਮਹਾਂਪੁਰਸ਼ਾਂ ਨੂੰ ਗਿਆ ਕਿੰਨੇ ਕਿੰਨੇ ਸਾਲ ਸਦੀਆਂ ਹੀ ਬੀਤ ਗਏ, ਅੱਜ ਵੀ ਬਾਬਾ ਅਤਰ ਸਿੰਘ ਸਾਹਿਬ ਹੋਣਾ ਦਾ ਨਾਮ ਸਾਰੀ ਦੁਨੀਆਂ ਵਿੱਚ ਪ੍ਰਗਟ ਹੈ। ਅੱਜ ਵੀ ਬਾਬਾ ਨੰਦ ਸਿੰਘ ਹੋਣਾ ਦੀ ਬਰਸੀ ਦੇ ਉੱਤੇ ਲੱਖਾਂ ਦਾ ਇਕੱਠ ਹੁੰਦਾ ਹੈ, ਤਿੰਨ ਕੋ ਪ੍ਰਜਾ ਪੂਜਣ ਆਈ, ਦੁਨੀਆਂ ਦੇ ਲੋਕ ਉਹਨਾਂ ਨੂੰ ਪੂਜਣ ਲਈ ਪਹੁੰਚਦੇ ਨੇ। ਮੰਨੈ ਬਤ ਸਿਉਂ ਪ੍ਰਗਟ ਜਾਏ, ਉਹ ਇੱਜ਼ਤ ਦੇ ਨਾਲ ਪ੍ਰਗਟ ਹੋਏ ਨੇ, ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਪ੍ਰਗਟ ਕੀਤਾ ਹੈ, ਕਿਉਂਕਿ ਉਹਨਾਂ ਨੇ ਵਾਹਿਗੁਰੂ ਪਤੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਭੇਦ ਹੋ ਗਏ, ਉਹਦੀ ਗੱਲ ਨੂੰ ਮੰਨ ਲਿਆ। ਮੰਨੈ ਮਗਨਾ ਚੱਲੈ ਪੰਥ, ਤੇ ਜਿਹੜੇ ਸਤਿਗੁਰੂ ਦੇ ਨਾਮ ਨੂੰ ਮੰਨਣ ਵਾਲੇ ਨਾ, ਉਹ ਮਗਨਾ ਚੱਲੈ ਪੰਥ, ਉਹ ਛੋਟੀਆਂ ਛੋਟੀਆਂ ਪੰਥੜੀਆਂ ਦੇ ਵਿੱਚ ਨਹੀਂ ਪੈਂਦੇ, ਉਹ ਧੜੀਆਂ ਵਿੱਚ ਨਹੀਂ ਬੰਨੇ ਜਾਂਦੇ, ਉਹ ਕਿਸੇ ਪ੍ਰਕਾਰ ਕਿਸੇ ਦੀ ਗੱਲਾਂ ਦੇ ਵਿੱਚ ਵੀ ਨਹੀਂ ਆਉਂਦੇ। ਕੋਈ ਕਹਿ ਦੇਵੇ ਕਿ ਮੁਕਤੀ ਮਿਲਦੀ ਹੈ, ਕੋਈ ਕਹਿ ਦੇਵੇ ਸੁੱਖ ਮਿਲਦਾ ਆ, ਤੇ ਗੁਰੂ ਕੇ ਸਿੱਖ ਨਹੀਂ ਪੈਂਦੇ। ਇਹ ਗੁਰੂ ਕਾ ਸਿੱਖ ਭਾਈ ਤਲੋਕਾ, ਉਹਦੇ ਇਲਾਕੇ ਵਿੱਚ ਇੱਕ ਜੋਗੀ ਹੋਇਆ ਤੇ ਉਹ ਸਾਰਿਆਂ ਨੂੰ ਕਹਿਣ ਲੱਗਾ ਵੀ ਜਿਹੜਾ ਮੇਰਾ ਦਰਸ਼ਨ ਕਰੇਗਾ ਉਹਨੂੰ ਸਵਰਗ ਮਿਲੇਗਾ। ਸਾਰੀ ਦੁਨੀਆ ਉਸ ਦੇ ਦਰਸ਼ਨ ਕਰਨ ਲਈ ਤੁਰ ਪਈ, ਤੇ ਭਾਈ ਤਲੋਕਾ ਆਪਣੇ ਘਰ ਵਿੱਚ ਬੈਠਾ ਗੁਰੂ ਗੁਰੂ ਜਪਦਾ, ਤੇ ਉਹਨੇ ਪੁੱਛਿਆ ਵੀ ਸਾਰੇ ਨਗਰ ਦੇ ਵਿੱਚੋਂ ਕੋਈ ਰਿਹਾ ਤੇ ਨਹੀਂ? ਉਹਦੇ ਏਜੰਟਾਂ ਨੇ ਕਿਹਾ ਵੀ ਇੱਕ ਬੰਦਾ ਰਹਿ ਗਿਆ, ਬਾਕੀ ਸਾਰੇ ਆ ਗਏ। ਕਹਿੰਦਾ ਉਹਨੂੰ ਪੁੱਛ ਕੇ ਲਿਆਓ, ਤੇ ਉਹਨੂੰ ਜਾ ਕਰਕੇ ਭਾਈ ਤਲੋਕੇ ਨੂੰ ਬੜਾ ਕੁਝ ਕਿਹਾ ਗਿਆ ਵੀ ਤੈਨੂੰ ਸੱਚਖੰਡ ਮਿਲ ਜਾਵੇਗਾ, ਤੈਨੂੰ ਸਵਰਗ ਮਿਲ ਜਾਵੇਗਾ, ਪਰ ਗੁਰੂ ਕਾ ਸਿੱਖ ਕਿੱਥੇ ਆ? ਉਹਦੇ ਕਹਿੰਦਾ ਰਾਜ ਨਾ ਚਾਹੂ ਮੁਕਤ ਨਾ ਚਾਹੂ। ਕਹਿੰਦਾ ਮੈਨੂੰ ਤਾਂ ਮੁਕਤੀ ਵੀ ਨਹੀਂ ਚਾਹੀਦੀ, ਤੂੰ ਮੈਨੂੰ ਕਹਿੰਦਾ ਆ ਵੀ ਤੈਨੂੰ ਸਵਰਗ ਦੇ ਦਿਆਂ। ਉਹ ਬੜੀਆਂ ਮਿੰਨਤਾਂ ਤਰਲੇ ਕੀਤੇ, ਉਹਨੂੰ ਪੁੱਛਿਆ ਗਿਆ ਵੀ ਆਇਆ? ਉਹ ਕਹਿੰਦੇ ਨਹੀਂ, ਭਗਤ ਲੋਕਾਂ ਨਹੀਂ ਮੰਨਦਾ। ਤੇ ਇਉਂ ਫਿਰ ਉਹ ਜਿਹੜਾ ਜੋਗੀ ਸੀ ਉਹ ਆਪ ਹੀ ਫਿਰ ਪਹੁੰਚ ਗਿਆ ਭਾਈ ਤਲੋਕੇ ਦੇ ਬੂਹੇ ਉੱਤੇ, ਬੂਹਾ ਖੜਕਾਵੇ ਭਾਈ ਤਲੋਕਾ ਅੰਦਰੋਂ ਬੂਹਾ ਬੰਦ ਕਰਕੇ ਬੈਠਾ। ਉਹ ਕਹਿਣ ਲੱਗਾ ਮੈਂ ਤੈਨੂੰ ਦਰਸ਼ਨ ਦੇਣ ਆਪ ਆ ਗਿਆ, ਹੁਣ ਤੇ ਆ ਕੇ ਮੇਰਾ ਦਰਸ਼ਨ ਕਰ ਲੈ। ਪਰ ਮੰਨੈ ਮਗਨਾ ਚੱਲੈ ਪੰਥ, ਗੁਰੂ ਕਾ ਸਿੱਖ ਇਹਨਾਂ ਪੰਥਣੀਆਂ ਵਿੱਚ ਸੌਖੇ ਰਸਤਿਆਂ ਵਿੱਚ ਨਹੀਂ ਪੈਂਦਾ। ਉਹ ਕਹਿਣ ਲੱਗਾ ਮੈਨੂੰ ਲੋੜ ਹੀ ਨਹੀਂ ਆ ਤੇਰੇ ਦਰਸ਼ਨ ਦੀ। ਤੇ ਆਖਿਰ ਵੀ ਜੋਗੀ ਨੇ ਹੱਥ ਜੋੜੇ, ਭਾਈ ਤਲੋਕਿਆ ਤੈਨੂੰ ਦਰਸ਼ਨ ਦੇਣ ਨਹੀਂ, ਮੈਂ ਤੇਰਾ ਦਰਸ਼ਨ ਕਰਨ ਆਇਆ। ਜਿਹੜੇ ਗੁਰੂ ਨੇ ਤੇਰੇ ਮਨ ਦੇ ਵਿੱਚ ਐਡਾ ਵੱਡਾ ਆਤਮ ਵਿਸ਼ਵਾਸ ਪਾ ਦਿੱਤਾ ਕਿ ਤੇਰੇ ਮਨ ਦੇ ਵਿੱਚ ਕੋਈ ਲਾਲਚ ਹੀ ਨਹੀਂ ਬਚਿਆ, ਤੇਰੇ ਮਨ ਦੇ ਵਿੱਚ ਜਿਹੜੀ ਹੈ ਕਿਸੇ ਪ੍ਰਕਾਰ ਸਵਰਗ ਦੀ ਆਸ ਵੀ ਨਹੀਂ ਬਚੀ, ਤੇ ਐਸੇ ਸਤਿਗੁਰੂ ਨੇ ਤੇਰੇ ਅੰਦਰ ਕਿਹੜਾ ਆਤਮ ਵਿਸ਼ਵਾਸ ਭਰਿਆ? ਮੈਨੂੰ ਉਸ ਸਤਿਗੁਰਾਂ ਦੇ ਦਰਸ਼ਨ ਕਰਾ ਦੇ, ਮੈਂ ਤੇਰਾ ਦਰਸ਼ਨ ਕਰਨਾ ਆ।
ਇੱਥੇ ਨੇ ਪਤਾ ਲੱਗ ਜੇ ਪਿੰਡ ਦੇ ਵਿੱਚ ਕੋਈ ਬਾਬਾ ਕੋਈ ਸਿਆਣਾ ਆਇਆ ਹੋਇਆ, ਸਾਰੀਆਂ ਵਹੀਰਾਂ ਉੱਧਰ ਨੂੰ ਘੱਟੀਆਂ ਜਾਂਦੀਆਂ ਨੇ। ਕੋਈ ਦੱਸ ਦੇਵੇ, ਕੋਈ ਦੱਸ ਪਾ ਦੇਵੇ ਕਿ ਫਲਾਣਾ ਨਵਾਂ ਬਾਬਾ ਆਇਆ, ਬੜੇ ਸਾਰੇ ਉੱਧਰ ਨੂੰ ਤੁਰ ਪੈਂਦੇ ਨੇ। ਪਰ ਜਿਹੜੇ ਗੁਰੂ ਕੇ ਨਾਮ ਨੂੰ ਮੰਨਣ ਵਾਲੇ ਨੇ, ਮਗ ਨਾ ਚੱਲੇ ਪੰਥ, ਉਹ ਇਹਨਾਂ ਛੋਟੀਆਂ ਛੋਟੀਆਂ ਰਾਹ ਦੀਆਂ ਔਕੜਾਂ ਮੁਸੀਬਤਾਂ ਦੇ ਵੱਲ ਧਿਆਨ ਨਹੀਂ ਦਿੰਦੇ। ਜਿਹੜਾ ਥੋੜਾ ਜਿਹਾ ਸੁੱਖ ਦੇ ਦੇ ਕੇ, ਥੋੜੇ ਜਿਹੇ ਸੁੱਖ ਦੀ ਗੱਲ ਕਰਕੇ ਕਹੇ ਕਿ ਆ ਤੇ ਮੇਰੇ ਨਾਲ ਜੁੜ ਜਾ, ਤੈਨੂੰ ਆਹ ਦੇ ਦਿਆਂਗੇ। ਇੱਥੇ ਤੇ ਕੋਈ ਪੜ੍ਹਾਈ ਦਾ ਲਾਲਚ ਦੇ ਕੇ, ਕੋਈ ਸਿਹਤ ਦਾ ਲਾਲਚ ਦੇ ਕੇ ਵੀ ਤੁਹਾਡਾ ਮੈਡੀਕਲ ਸੌਖਾ ਹੋ ਜਾਏਗਾ, ਤੁਹਾਡੇ ਬੱਚਿਆਂ ਨੂੰ ਪੜ੍ਹਾ ਲਵਾਂਗੇ, ਤੇ ਲੋਕੀ ਧਰਮ ਤਿਆਗੀ ਜਾਂਦੇ, ਧਰਮ ਛੱਡੀ ਜਾਂਦੇ। ਇੱਥੇ ਗੁਰੂ ਕੇ ਸਿੱਖ ਤੇ ਉਹ ਨੇ ਜਿਹੜੇ ਬੰਦ ਬੰਦ ਕਟਕਾ ਕਟਵਾ ਕੇ ਵੀ ਗੁਰੂ ਦੇ ਨਾਮ ਦੇ ਵਿੱਚ ਭੇਦ ਰਹੇ ਨੇ। ਆਪਾਂ ਛੋਟੇ ਛੋਟੇ ਲਾਲਚਾਂ ਦੇ ਵੱਸ ਦੇ ਵਿੱਚ ਹੋ ਗਈ ਗੁਰੂ ਦੇ ਸ਼ਬਦ ਨੂੰ ਨਾਮ ਨੂੰ ਤਿਲਾਂਜਲੀ ਦੇਈ ਜਾ ਦੇਣਾ। ਤੇ ਸਤਿਗੁਰੂ ਮਹਾਰਾਜ ਸਮਝਾ ਰਹੇ, ਮਨਾ ਮਾਗ ਨਾ ਚੱਲੇ ਪੰਥ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਮੌਤ ਦਾ ਭੈ ਵੀ ਆਪਣੇ ਰਸਤੇ ਤੋਂ ਡੋਲ ਨਹੀਂ ਸਕਦਾ। ਉਹ ਅਡੋਲ ਗੁਰੂ ਕੇ ਸਿੱਖ ਹਨ, ਮੰਨੈ ਧਰਮ ਸਿੱਧੀ ਸੰਬੰਧ, ਉਹਨਾਂ ਦਾ ਸਿਰਫ ਤੇ ਸਿਰਫ ਸੰਬੰਧ ਆਪਣੇ ਧਰਮ ਨਾਲ ਜੁੜਦਾ ਆ, ਕਿਸੇ ਨਾਲ ਉਹਨਾਂ ਦਾ ਸੰਬੰਧ ਨਹੀਂ ਹੈ। ਕਿਸੇ ਵਿਸ਼ੇ ਨਾਲ, ਕਿਸੇ ਵਿਕਾਰ ਦੇ ਨਾਲ, ਕਿਸੇ ਵਾਸ਼ਨਾ ਦੇ ਨਾਲ ਨਹੀਂ, ਉਹ ਸੱਚੇ ਵਾਹਿਗੁਰੂ ਦੇ ਸੱਚੇ ਮਾਰਗ ਦੇ ਪਾਂਧੀ ਨੇ। ਉਹਨਾਂ ਦਾ ਸੰਬੰਧ ਹੀ ਸੱਚੇ ਸਿਧਾਂਤ ਦੇ ਨਾਲ ਹੈ, ਉਹ ਗੁਰੂ ਦੇ ਨਾਮ ਦੇ ਨਾਲ ਸੰਬੰਧ ਰੱਖਣ ਵਾਲੇ ਨੇ। ਮੰਨੈ ਧਰਮ ਸੇਤੀ ਸੰਬੰਧ, ਇਹਨਾਂ ਦਾ ਤੇ ਜਿਹੜੇ ਨਾਮ ਨੂੰ ਜਪਣ ਵਾਲੇ ਤੇ ਮੰਨਣ ਵਾਲੇ ਹਨ, ਭਾਵੇਂ ਰੂਮ ਦੇ ਵਿੱਚ ਬੰਨ ਕੇ ਸਾੜ ਦਿੱਤੇ ਗਏ, ਭਾਵੇਂ ਆਰਿਆਂ ਦੇ ਨਾਲ ਸਰੀਰ ਦੋ ਫਾੜ ਕਰ ਦਿੱਤੇ ਗਏ, ਭਾਵੇਂ ਦੇਗ ਦੇ ਵਿੱਚ ਪਾ ਕੇ ਉਬਾਲੇ ਮਾਰ ਦਿੱਤੇ ਗਏ, ਲੇਕਿਨ ਉਹਨਾਂ ਨੇ ਧਰਮ ਦੇ ਨਾਲੋਂ ਆਪਣਾ ਸੰਬੰਧ ਨਹੀਂ ਤੋੜਿਆ। ਉਹਨਾਂ ਨੇ ਧਰਮ ਨੂੰ ਤਿਲਾਂਜਲੀ ਨਹੀਂ ਦਿੱਤੀ, ਉਹ ਧਰਮ ਦੇ ਮਾਰਗ ਦੇ ਉੱਤੇ ਅਡੋਲ ਖੜੇ ਰਹੇ। ਵੱਡੀਆਂ ਵੱਡੀਆਂ ਔਕੜਾਂ ਮੁਸੀਬਤਾਂ, ਵੱਡੇ ਵੱਡੇ ਦੁੱਖ ਆਪਣੇ ਸਰੀਰ ਦੇ ਉੱਤੇ ਚੱਲ ਲਏ। ਸਿੱਖ ਇਤਿਹਾਸ ਦੀਆਂ ਬੇਅੰਤ ਇਹੋ ਜਿਹੀਆਂ ਘਟਨਾਵਾਂ ਨੇ ਜਿਨ੍ਹਾਂ ਦੇ ਵਿੱਚ ਗੁਰੂ ਕੇ ਸਿੱਖਾਂ ਨੇ ਧਰਮ ਦੇ ਬਦਲੇ, ਧਰਮ ਨੂੰ ਕਬੂਲ ਕਰਨ ਦੇ ਬਦਲੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਪਰ ਸਿੱਖੀ ਤੋਂ ਡੋਲੇ ਨਹੀਂ। ਇਹ ਉਹ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੇ ਸ਼ਬਦ ਨੂੰ ਮੰਨ ਲਿਆ ਹੈ ਜੀ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਹੋਏ। ਇਹ ਵਾਹਿਗੁਰੂ ਤੇਰਾ ਨਾਮ ਇੰਨਾ ਸ਼ੁੱਧ ਹੈ ਕਿ ਜਿਹਨੇ ਮੰਨ ਲਿਆ ਤੇ ਉਸ ਨੂੰ ਆਪਨੇ ਬੜੀਆਂ ਬਖਸ਼ਿਸ਼ਾਂ ਦੇ ਕਰਕੇ ਨਿਵਾਜਿਆ, ਇੱਥੋਂ ਤੱਕ ਵੀ ਕਰ ਦਿੱਤਾ ਕਿ ਉਹਨੂੰ ਆਪਣਾ ਹੀ ਰੂਪ ਬਣਾ ਦਿੱਤਾ ਹੈ ਜੀ। ਮੰਨੈ ਪਾਵੇ ਮੁਖ ਦੁਆਰ। ਹੁਣ ਜਿਹੜਾ ਮਹਾਰਾਜ ਸਾਹਿਬ ਆਖਰੀ ਇਸ ਪੌੜੀ ਦੇ ਵਿੱਚ ਮੰਨਣ ਦੀ, ਮਹਾਰਾਜ ਸਾਹਿਬ ਸਰਬਉੱਚਤਾ ਨੂੰ ਵਿਖਿਆਨ ਕਰਦੇ ਹੋਏ ਕਹਿ ਰਹੇ ਕਿ ਭਾਈ ਜਿਹੜਾ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨੂੰ ਮੰਨ ਲਵੇਗਾ, ਭਾਵ ਹੈ ਮੋਖ ਦੁਆਰ, ਉਸ ਨੂੰ ਮੁਕਤੀ ਦਾ ਦੁਆਰਾ ਦੇ ਦੇਵਾਂਗੇ, ਉਸ ਨੂੰ ਮੁਕਤ ਕਰ ਦੇਵਾਂਗੇ। ਮੰਨੈ ਪਰਿਵਾਰ ਸਾਧਾਰ। ਤੇ ਸਤਿਗੁਰੂ ਸਾਹਿਬ ਕਹਿੰਦੇ ਇਕੱਲਾ ਆਪਣਾ ਹੀ ਨਹੀਂ, ਤੇਰੇ ਪਰਿਵਾਰ ਦਾ ਵੀ ਉਧਾਰ ਕਰ ਦੇਵਾਂਗੇ। ਹੁਣ ਪਰਿਵਾਰ ਵੀ ਦੋ ਤਰ੍ਹਾਂ ਦਾ ਮੰਨਿਆ ਜਾਂਦਾ ਹੈ, ਇੱਕ ਤੇ ਉਹ ਹੈ ਜਿਹੜੇ ਸਾਨੂੰ ਆਪਣੇ ਸੰਯੋਗ ਦੇ ਵੱਸ ਹੋ ਕਰਕੇ ਰਿਸ਼ਤੇ ਨਾਤੇ ਦੇ ਰੂਪ ਦੇ ਵਿੱਚ ਸੰਸਾਰੀ ਪਰਿਵਾਰ ਮਿਲਿਆ ਹੈ, ਜਿਹਨੂੰ ਮਹਾਰਾਜ ਨੇ ਲਿਖਿਆ ਹੈ ਕਿ ਪੂਰਵ ਜਨਮ ਕੇ ਮਿਲੇ ਸੰਯੋਗੀ, ਪੂਰਵਲੇ ਜਨਮਾਂ ਦੇ ਸੰਯੋਗ ਦੇ ਵੱਸ ਸਾਨੂੰ ਧੀਆਂ ਪੁੱਤਰ ਮਾਂ ਪਿਓ ਪਤੀ ਪਤਨੀ ਪ੍ਰਾਪਤ ਹੋਏ ਹਨ। ਤੇ ਸਤਿਗੁਰੂ ਮਹਾਰਾਜ ਸਾਹਿਬ ਕਹਿਣ ਲੱਗੇ ਜਿਹੜਾ ਗੁਰੂ ਕਾ ਸਿੱਖ ਹੈ ਨਾ, ਤਰੇ ਕਟੰਬ ਸੰਗ ਲੋਕ ਕੁੱਲ ਸਵਾਇਆ, ਉਹ ਕੱਲਾ ਆਪ ਹੀ ਨਹੀਂ ਕਰਦਾ, ਤੇ ਉਹ ਨਾਮ ਨੂੰ ਜਪਣ ਵਾਲਾ ਉਹਦੀ ਕੁੱਲ, ਉਹਦੇ ਨਾਲ ਵਿਚਰਨ ਵਾਲੇ, ਉਹਦੇ ਪਰਿਵਾਰ ਵਾਲੇ ਵੀ ਤਰ ਜਾਂਦੇ ਨੇ। ਤੇ ਇੱਥੋਂ ਵੀ ਅੱਗੇ ਜਾ ਕੇ ਮਹਾਰਾਜ ਸਾਹਿਬ ਕਹਿੰਦੇ ਵੀ ਇਹ ਹੀ ਨਹੀਂ, ਤੇਰੇ ਨਾਲ ਜੁੜਨ ਵਾਲੇ ਜਿਹੜੇ ਤੇਰੇ ਅੱਜ ਦੇ ਪਤੀ ਪਤਨੀ ਪਿਤਾ ਪੁੱਤਰ ਨੇ ਉਹ ਤਰਨਗੇ। ਮਹਾਰਾਜ ਸਾਹਿਬ ਕਹਿੰਦੇ ਪਿਤਰੀ ਹੋਏ ਉਧਾਰੋ, ਜਿਹੜੇ ਤੇਰੇ ਪਿੱਤਰ ਪਹਿਲਾਂ ਮਰ ਗਏ ਸੀ, ਜਿਹੜੇ ਨਰਕਾਂ ਦੇ ਵਿੱਚ ਪਏ ਸੀ, ਜੇ ਉਹਨਾਂ ਦੀ ਕੁੱਲ ਦੇ ਵਿੱਚ ਵੀ ਕੋਈ ਨਾਮ ਜਪਣ ਵਾਲਾ ਆ ਗਿਆ ਤੇ ਪਿੱਤਰਾਂ ਨੂੰ ਨਰਕਾਂ ਦੇ ਵਿੱਚੋਂ ਕੱਢ ਕਰਕੇ ਉਹਨਾਂ ਦਾ ਉਧਾਰ ਕਰ ਦਿੱਤਾ ਜਾਣਾ ਹੈ। ਐਸਾ ਵਾਹਿਗੁਰੂ ਦਾ ਨਾਮ ਹੈ।
ਤੇ ਐਸੇ ਨਾਮ ਨੂੰ ਮੰਨਣ ਦੇ ਨਾਲ ਸਤਿਗੁਰੂ ਕਹਿੰਦੇ ਪਰਿਵਾਰ ਹੈ ਸਾਧਾਰ, ਤੂੰ ਆਪਣੇ ਸਾਰੇ ਪਰਿਵਾਰ ਦਾ, ਆਪਣੇ ਕੁਟੰਬ ਦਾ, ਆਪਣੇ ਪਿਤਰਾਂ ਦਾ ਸੁਧਾਰ ਕਰ ਲਏਗਾ। ਤੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਵਿੱਚ ਵੀ ਉਦਾਹਰਨ ਦਿੱਤੀ ਹੈ ਕਿ ਨਾਮ ਐਡਾ ਵੱਡਾ ਆ ਕਿ ਰਾਜਾ ਜਨਕ ਜੇ ਨਰਕਾਂ ਦੇ ਕੋਲ ਦੀ ਲੰਘਿਆ ਤੇ ਨਰਕਾਂ ਦੀ ਹਾਏ ਕੁਰਲਾਹਟ ਨੇ ਉਸ ਵੇਲੇ ਭਗਤ ਜਨਕ ਦੇ ਮਨ ਦੇ ਵਿੱਚ ਐਡਾ ਹੀ ਵੱਡੀ ਦਇਆ ਪ੍ਰਗਟ ਕਰ ਦਿੱਤੀ ਕਿ ਉਸ ਨੇ ਕੁਝ ਜਿਹੜਾ ਛਿੰਨ ਨਾਮ ਜਪ ਕਰਕੇ ਕੁੰਡਾਂ ਦੇ ਕੁੰਡ ਨਰਕਾਂ ਦੇ ਖਾਲੀ ਕਰ ਦਿੱਤੇ। ਤੇ ਇੰਨੀ ਵੱਡੀ ਭਗਤ ਦੀ ਮਹੱਤਤਾ ਹੈ, ਭਗਤੀ ਦਾ ਐਡਾ ਵੱਡਾ ਮਹਾਤਮ ਹੈ ਕਿ ਜਿਹੜਾ ਇੱਕ ਮਨ ਇੱਕ ਜਿੱਤ ਹੋ ਕੇ ਸੱਚੇ ਪਾਤਸ਼ਾਹ ਦੀ ਸਿਫਤ ਕਰੇ ਜਪੇ ਤੇ ਉਸ ਨੂੰ ਸਤਿਗੁਰੂ ਮਹਾਰਾਜ ਐਡਾ ਵੱਡਾ ਕਰ ਦਿੰਦੇ ਹਨ ਕਿ ਉਸ ਦੀ ਇੱਕ ਅਰਦਾਸ ਦੇ ਉੱਤੇ, ਉਹਦੇ ਭਗਤੀ ਦੇ ਇੱਕ ਕਣਕੇ ਦੇ ਵਜੋਂ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੇ ਨਰਕਾਂ ਦੇ ਕੁੰਡ ਖਾਲੀ ਕਰ ਦਿੱਤੇ। ਮੰਨੈ ਕਰੈ ਤਾਰੇ ਗੁਰਸਿੱਖ। ਹਾਂਜੀ, ਜਿਹੜੇ ਸਤਿਗੁਰੂ ਜੀ ਦੇ ਨਾਮ ਨੂੰ ਮੰਨ ਲੈਂਦੇ ਹਨ, ਤਰੈ ਤਾਰੇ, ਉਹ ਪਹਿਲਾਂ ਵੀ ਤਰੇ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਰਨਗੇ। ਇਹ ਨਹੀਂ ਜੋ ਪਹਿਲਾਂ ਹੋ ਚੁੱਕਾ ਹੁਣ ਅੱਗੇ ਨਹੀਂ ਹੋਵੇਗਾ, ਪਹਿਲਾਂ ਵਾਲੇ ਵੀ ਤਰੇ ਤੇ ਜਿਹੜੇ ਹੁਣ ਨੇ ਉਹ ਵੀ ਤਰਨਗੇ। ਪਰ ਤਰਨਗੇ ਕਿਹੜੇ? ਗੁਰ ਸਿੱਖ, ਜਿਹੜੇ ਗੁਰੂ ਦੀ ਸਿੱਖੀ ਨੂੰ ਪਣਾਏ ਜਾਣਗੇ, ਜਿਹੜੇ ਗੁਰੂ ਦੀ ਸਿੱਖੀ ਨੂੰ ਮੰਨ ਲੈਣਗੇ। ਤੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਕਹਿਣ ਲੱਗੇ ਉਹ ਤਰ ਜਾਣਗੇ। ਤੇ ਇੱਥੇ ਤੇ ਪੱਥਰ ਵੀ ਤਰਦੇ ਵੇਖੇ ਗਏ ਨੇ ਇਸ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚ, ਤੇ ਵੱਡੇ ਵੱਡੇ ਪਾਪੀ ਜਿਹੜੇ ਨੇ ਉਹ ਵੀ ਤਰਦੇ ਵੇਖੇ ਨੇ। ਭੂਮੀਏ ਚੋਰ ਵਰਗੇ ਤਰ ਗਏ, ਕੌਡੇ ਰਾਕਸ ਵਰਗਿਆਂ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਧਾਰ ਕਰ ਦਿੱਤਾ ਕਿ ਗੁਰੂ ਕਿਆ ਸਿੱਖਾ, ਤੂੰ ਗੁਰਬਾਣੀ ਦਾ ਪੱਲਾ ਨਾ ਛੱਡੀ, ਤੂੰ ਗੁਰੂ ਕੀ ਬਾਣੀ ਨੂੰ ਹਿਰਦੇ ਵਿੱਚ ਵਸਾ ਕੇ ਰੱਖੀ, ਤੂੰ ਗੁਰੂ ਨਾਨਕ ਦੇ ਨਾਮ ਨੂੰ ਹਿਰਦੇ ਵਿੱਚ ਵਸਾਈ, ਗੁਰੂ ਨਾਨਕ ਤੈਨੂੰ ਡੁੱਬਣ ਨਹੀਂ ਦੇਗਾ। ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਏ ਨਾ ਭੇਖ। ਹਾਂਜੀ, ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਦੇਖਿਓ, ਜਿਹੜੇ ਨਾਮ ਨੂੰ ਜਪਣ ਵਾਲੇ ਨੇ, ਜਿਹੜੇ ਨਾਮ ਨੂੰ ਮੰਨਣ ਵਾਲੇ ਨੇ, ਨਾਨਕ ਭਵਹੇ ਨਾ ਭੇਖ, ਉਹ ਭੇਖਾਂ ਦੇ ਵਿੱਚ ਭਟਕਦੇ ਨਹੀਂ ਫਿਰਦੇ, ਉਹ ਰੰਗਾਂ ਦੇ ਵਿੱਚ ਨਹੀਂ ਭਟਕੇ ਫਿਰਦੇ, ਉਹ ਐਵੇਂ ਨਹੀਂ ਫਿਰਕਿਆਂ ਵਿੱਚ ਵੰਡੇ ਹੋਏ ਨੇ। ਜਿਨ੍ਹਾਂ ਦਾ ਧਰਮ ਦੇ ਨਾਲ ਸੰਬੰਧ ਹੋ ਗਿਆ, ਜਿਹੜੇ ਧਰਮ ਦੇ ਰਾਹ ਦੇ ਉੱਤੇ ਚੱਲ ਪਏ, ਤੇ ਉਹ ਮੁੜ ਕੇ ਫਿਰ ਭੇਖਾਂ ਵਿੱਚ ਨਹੀਂ ਪਿਆ ਕਰਦੇ। ਉਹ ਇਹ ਨਹੀਂ ਕਹਿੰਦੇ ਵੀ ਮੈਂ ਜੀ ਫਲਾਣੇ ਜਥੇ ਦਾ ਬੰਦਾ, ਵੀ ਮੈਂ ਉੱਧਰ ਨਹੀਂ ਜਾਣਾ, ਮੇਰੀ ਉਹ ਜਥੇਬੰਦੀ ਹੈ, ਨਹੀਂ ਨਹੀਂ ਉਹ ਫਿਰ ਨਾ ਜਥੇਬੰਦੀਆਂ ਤੋਂ ਉੱਚੇ ਹੋ ਜਾਂਦੇ ਨੇ। ਜੇ ਆਪਾਂ ਕਹੀਏ ਨਾ ਇਕੱਲਾ ਬਾਹਰੀ ਭੇਖ ਧਰਮ ਆ, ਇੱਕ ਤੇ ਹੁੰਦਾ ਸਿਰਫ ਜੋ ਵਿਖਣ ਵਾਲਾ ਧਰਮ ਆ, ਜਿਵੇਂ ਆਪਾਂ ਦੇਖ ਲਈਏ ਕਿ ਆ ਭਾਈ ਨੇ ਮੁਸਲਮਾਨ ਹੈ, ਇਹ ਸਿੱਖ ਲੱਗਦਾ, ਇਹ ਈਸਾਈ ਲੱਗਦਾ, ਉਹਦੀ ਵੇਸ਼ਭੂਸ਼ਾ ਵੇਖ ਕੇ ਆਪਾਂ ਧਰਮ ਬਣਾਉਂਦੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਿੱਛੇ ਸਮਝਾਇਆ ਸੀ ਸਾਨੂੰ ਕਿ ਧੌਲ ਧਰਮ ਦਇਆ ਦਾ ਪੂਤ, ਜਿਸ ਵਿੱਚ ਧਰਤੀ ਥਾਪ ਰੱਖੀ ਧਰਮ ਸਾਲ, ਕਿ ਧਰਤੀ ਜਿਹੜੀ ਹੈ ਉਹ ਧਰਮ ਦੇ ਆਸਰੇ ਖੜੀ ਹੈ, ਤੇ ਧਰਤੀ ਦੇ ਜੁਗਾਂ ਜੁਗਾਂ ਤੋਂ ਖੜੀ ਹੈ। ਜਿਹੜੇ ਧਰਮਾਂ ਦੀ ਆਪਾਂ ਗੱਲ ਕਰਦੇ, ਭਾਵੇਂ ਸਿੱਖ ਧਰਮ ਹੋਵੇ, ਭਾਵੇਂ ਈਸਾਈ ਧਰਮ ਹੋਵੇ, ਇਹ ਤੇ ਕੁਝ ਸਾਲ ਕੁਝ ਸਦੀਆਂ ਪਹਿਲਾਂ ਆਏ ਨੇ, ਪਰ ਧਰਤੀ ਤੇ ਉਦੋਂ ਵੀ ਖੜੀ ਸੀ ਜਿਸ ਵੇਲੇ ਅਰਬਦ ਨਰਬਦ ਧੁੰਦੂ ਕਾਰਾ, ਜਦੋਂ ਕੁਝ ਵੀ ਨਹੀਂ ਸੀ। ਇਹਦਾ ਮਤਲਬ ਧਰਮ ਤੇ ਉਦੋਂ ਵੀ ਸੀ ਨਾ। ਸੋ ਧਰਮ ਬਾਹਰੀ ਭੇਖ ਵਿਖਾਵਾ ਨਹੀਂ ਹੈ, ਧਰਮ ਜਿਹੜਾ ਹੈ ਸੱਚ ਤੋਂ ਸ਼ੁਰੂ ਹੁੰਦਾ ਹੈ, ਤੇ ਧਰਮ ਦੀ ਵਿਆਖਿਆ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਜਪਜੀ ਸਾਹਿਬ ਚ ਕਰਕੇ ਦੇ ਰਹੇ ਨੇ। ਮਹਾਰਾਜ ਸਾਹਿਬ ਨੇ ਸਾਨੂੰ ਪਹਿਲਾਂ ਸਮਝਾਇਆ ਕਿ ਗਾਵੀਐ ਸੁਣੀਐ ਮਨ ਰੱਖੀਐ ਭਉ, ਤੇ ਅੱਗੇ ਜਾ ਕਰਕੇ ਮਹਾਰਾਜ ਨੇ ਸਮਝਾਉਣਾ ਸੁਣਿਆ ਮੰਨਿਆ ਮਨ ਕੀਤਾ ਭਉ। ਮਹਾਰਾਜ ਕਹਿੰਦੇ ਪਹਿਲਾਂ ਗਾਵਿਆ ਸੁਣੇ ਦੀ ਗੱਲ ਸੀ, ਹੁਣ ਮਹਾਰਾਜ ਕਹਿੰਦੇ ਸੁਣਿਆ ਮੰਨਿਆ ਸੁਣ ਕੇ ਮੰਨਣ ਦੀ ਗੱਲ ਸਮਝਾਈ ਹੈ। ਜਿਹੜੇ ਸਤਿਗੁਰੂ ਜੀ ਦੀ ਬਾਣੀ ਨੂੰ ਇਉਂ ਸੁਣ ਕੇ ਮੰਨ ਲੈਣਗੇ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਤੇ ਵਾਹਿਗੁਰੂ ਦਾ ਨਾਮ ਐਸਾ ਮਹਾਤਮ ਹੈ,
ਤੇ ਜਿਹੜਾ ਉਹਨੂੰ ਮੰਨ ਲੈਂਦਾ ਹੈ ਉਹ ਉਹਦਾ ਹੀ ਰੂਪ ਹੋ ਜਾਂਦਾ ਹੈ, ਉਹਦੇ ਵਿੱਚ ਹੀ ਅਭੇਦ ਹੋ ਜਾਂਦਾ ਹੈ। ਸੋ ਐਸੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਇਹਨਾਂ ਹੁਣ ਚਾਰ ਪੌੜੀਆਂ ਦੇ ਰਾਹੀਂ ਦੱਸ ਰਹੇ ਨੇ ਕਿ ਜਿਹੜੇ ਜਿਹਨੇ ਵੀ ਸਤਿਗੁਰੂ ਜੀ ਦੇ ਨਾਮ ਨੂੰ ਮੰਨਿਆ ਤੇ ਉਸ ਨੂੰ ਗੁਰੂ ਨੇ ਐਡਾ ਵੱਡਾ ਕਰ ਦਿੱਤਾ ਹੈ। ਤੇ ਹੁਣ ਆਪਾਂ ਇਹਨੂੰ ਸਮਝਣ ਦਾ ਵੀ ਯਤਨ ਕਰੀਏ ਵੀ ਜੋ ਆਪਾਂ ਗੁਰੂ ਦੀ ਗੱਲ ਨੂੰ ਸੁਣ ਰਹੇ ਹਾਂ ਨਾ, ਇਹਨੂੰ ਮੰਨਣਾ ਆ, ਇਹਨੂੰ ਹਿਰਦੇ ਵਿੱਚ ਵਸਾਉਣਾ ਹੈ। ਜੇ ਇੱਕੋ ਹੀ ਗੱਲ ਮੰਨ ਕੇ ਚੱਲ ਲਈਏ ਕਿ ਆਪਾਂ ਵਾਹਿਗੁਰੂ ਜਪਣਾ ਹੈ, ਉਠਤ ਬੈਠਤ ਸੋਵਤ ਜਾਗਤ ਇਹ ਮਨ ਤੁਜੈ ਤਿਹਾਈ, ਇਹ ਗੱਲ ਵੀ ਮੰਨ ਕੇ ਚੱਲੀਏ ਕਿ ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਉਠਤ ਬੈਠਤ ਸੋਵਤ ਜਾਗਤ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਗੁਰੂ ਦੇ ਨਾਮ ਨੂੰ ਜਪਣਾ ਹੈ। ਤੇ ਜੇ ਆਹ ਗੱਲ ਹੀ ਮੰਨ ਲਈਏ ਤੇ ਮਹਾਰਾਜ ਸਾਹਿਬ ਦੇ ਘਰ ਦੇ ਵਿੱਚ ਪ੍ਰਵਾਨ ਚੜ ਜਾਵਾਂਗੇ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ, ਦੁਬਾਰਾ ਦੁਬਾਰਾ ਜੰਮਣ ਤੇ ਮਰਨ ਦੇ ਗੇੜੇ ਦੇ ਵਿੱਚ ਨਹੀਂ ਪੈਣਾ ਪਵੇਗਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਜੋ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਤੁਸੀਂ ਨਾਮ ਜਪੋਗੇ ਤੁਹਾਡੇ ਪਰਿਵਾਰ ਦਾ ਭਲਾ ਹੋਣਾ, ਤੁਹਾਡੇ ਬੱਚਿਆਂ ਦਾ ਭਲਾ ਹੋਣਾ, ਤੁਹਾਡੇ ਕੁਟੁੰਬ ਦਾ ਭਲਾ ਹੋਣਾ, ਤੁਹਾਡੇ ਪਿੱਤਰਾਂ ਦਾ ਭਲਾ ਹੋਣਾ, ਤੁਸੀਂ 84 ਦੇ ਗੇੜੇ ਚੋਂ ਬਚੋਗੇ। ਸਾਰੇ ਕੰਮ ਵਿੱਚ ਸਾਡਾ ਹੀ ਭਲਾਈ ਹੈ, ਸਾਡਾ ਹੀ ਭਲਾ ਆ। ਇੰਨੇ ਕੁੱਝ ਫਾਇਦੇ ਜਾਣਨ ਦੇ ਬਾਅਦ ਵੀ ਜੇ ਨਾ ਮੰਨੀਏ ਤੇ ਲੜਦਾ ਹੀ ਨੇ ਸਾਡੇ ਤੇ। ਇੰਨੀ ਵੱਡੀ ਗੁਰੂ ਨਾਨਕ ਸਾਹਿਬ ਨੇ ਬਖਸ਼ ਕਰਕੇ ਸਮਝਾਇਆ ਦੱਸਿਆ, ਇੰਨੇ ਫਾਇਦੇ ਇੰਨੇ ਗੁਣ ਇਹ ਨਾਮ ਜਪਣ ਦੇ ਤੇ ਮੰਨਣ ਦੇ ਆਪਾਂ ਸੁਣ ਰਹੇ ਹਾਂ। ਤੇ ਜੇ ਇੰਨਾ ਕੁੱਝ ਸੁਣਨ ਦੇ ਬਾਵਜੂਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਰਹੇ ਤੇ ਫਿਰ ਤੇ ਉਹ ਹੀ ਹੈ ਕਿ ਜਿਹਨਾਂ ਦੇ ਮਨ ਦੇ ਵਿੱਚ ਜਿਹਨਾਂ ਦੇ ਕਰਮਾਂ ਦੇ ਵਿੱਚ ਹੀ ਲਿਖਿਆ ਹੋਇਆ ਉਹ ਹੀ ਵਿਚਾਰੇ ਕਿਆ ਕਰੇ, ਜਾਂ ਭਾਗ ਧੁਰ ਮੰਦੇ, ਜੇ ਧੁਰ ਦਰਗਾਹੋਂ ਮੰਦੇ ਭਾਗ ਹੀ ਲਿਖਾ ਕੇ ਲੈ ਕੇ ਆਏ ਆ ਤੇ ਫਿਰ ਉਹਨਾਂ ਦਾ ਕੁਝ ਵੀ ਨਹੀਂ ਹੋ ਸਕਦਾ। ਤੇ ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਆਪ ਹੀ ਆਪਣੇ ਚਰਨਾਂ ਨਾਲ ਜੋੜਨ ਦੀ ਜੁਗਤੀ ਬਖਸ਼ ਦੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।